PC24RETV ਦੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਹਾਂ ਪਾਲ ਚੀਮਾ। ਸਾਡਾ ਤੇ ਤੁਹਾਡਾ ਜਿਹੜਾ ਸਾਥ ਹੈ ਹੁਣ 1 ਘੰਟਾ ਰਹੂਗਾ ਤੇ ਅਸੀਂ ਤੁਹਾਡੇ ਨਾਲ ਕਈ ਗੱਲਾਂ ਬਾਤਾਂ ਕਰਨੀਆਂ ਨੇ। ਸਾਡੇ ਨਾਲ ਅੱਜ ਫੇਰ ਜੁੜਨ ਜਾ ਰਹੇ ਆ ਸਾਡੇ ਬੜੇ ਹੀ ਮਾਣਯੋਗ ਗੈਸਟ ਜਿਨ੍ਹਾਂ ਦਾ ਨਾਮ ਹੈਗਾ ਜੀ ਮਦਨ ਚੌਹਾਨ। ਕੋਈ ਜਨੈਰਿਕ ਜੀ ਗੱਲ ਤੁਹਾਡੇ ਨਾਲ ਕੀਤੀ ਜਾਊਗੀ, ਕੋਈ ਟੌਪਿਕ ਸਾਨੂੰ ਆਪ ਨਹੀਂ ਪਤਾ ਅਸੀਂ ਕਿਸ ਵਿਸ਼ੇ 'ਤੇ ਗੱਲ ਕਰਨੀ ਹੈ, ਉਹਦੇ ਬਾਰੇ ਗੱਲ ਕਰਾਂਗੇ। ਪਰ ਇਸ ਤੋਂ ਪਹਿਲਾਂ ਕਿ ਅਸੀਂ ਉੱਧਰ ਨੂੰ ਜਾਈਏ, ਅਸੀਂ ਆਪਣੇ ਉਹਨਾਂ ਸਾਰੇ ਦਰਸ਼ਕਾਂ ਦਾ ਜਿਹੜੇ ਸਾਨੂੰ ਇਸ ਵਕਤ ਦੇਖ ਰਹੇ, ਉਹਨਾਂ ਦਾ ਜੇ ਅੱਜ ਜਨਮ ਦਿਹਾੜਾ ਹੈ ਜੀ, ਜੇ ਉਹਨਾਂ ਦੀ ਸਾਲਗਿਰਾ ਮਨਾਈ ਜਾ ਰਹੀ ਹੈ, ਜੇ ਉਹਨਾਂ ਦੇ ਘਰ ਕਿਸੇ ਬੱਚੇ ਦਾ ਆਗਮਨ ਹੋਇਆ, ਜੇ ਉਹਨਾਂ ਨੇ ਆਪਣੇ ਮਕਾਨ ਦੀ ਕਲੋਜ਼ਿੰਗ ਕਰਾ ਲਿੱਤੀ ਹੈ, ਜਿਨ੍ਹਾਂ ਨੇ ਆਪਣੀ ਆਮਦਨ ਨੂੰ ਇੱਕ ਢੁਕਵੀਂ ਇੰਸ਼ੋਰੈਂਸ ਪਾਲਿਸੀ ਲੈ ਕੇ ਸੁਰੱਖਿਅਤ ਕਰ ਲਿਆ, ਉਹਨਾਂ ਸਾਰਿਆਂ ਨੂੰ PC24 ਦਾ ਸਾਰਾ ਅਦਾਰਾ, ਸਾਡੇ ਸਾਰੇ ਗੈਸਟ ਮਦਨ ਜੀ, ਸਰਬਜੀਤ ਜੀ, ਅੰਮ੍ਰਿਤਪਾਲ ਸੁਰਾ, ਰੂਪਾਲੀ ਗਲਾਟੀ ਜੀ, ਸਾਰੇ ਲੱਖ ਲੱਖ ਮੁਬਾਰਕਬਾਦ ਦਿੰਦੇ ਆ। ਇੰਟਰਸਟ ਰੇਟ ਜਿਹੜਾ ਉਹ ਤੋਲਿਆ ਨਹੀਂ ਗਾ, ਜਿੱਥੇ ਸੀਗਾ ਉੱਥੇ ਦਾ ਉੱਥੇ ਹੀ ਖੜਾ ਹੈ, ਪਰ ਇਹ ਲਗਾਏ ਜਾ ਰਿਹਾ ਤੁੱਕੇ ਕਿ ਜੀ ਇਹ ਜਿਹੜਾ ਰੇਟ ਆ ਇਹ ਚੇਂਜ ਕੀਤਾ ਜਾਊਗਾ। ਪਹਿਲਾਂ ਇਹਦੀ ਉਮੀਦ ਸੀਗੀ ਕਿ ਇਹਨੂੰ ਚੇਂਜ ਕਰਨਗੇ ਆਪਣਾ ਮਾਰਚ ਅਪ੍ਰੈਲ ਦੇ ਵਿੱਚ, ਪਰ ਹੁਣ ਉਹ ਕਹਿੰਦੇ ਆ ਕਿ ਨਹੀਂ, ਇਹ ਜਿਹੜਾ ਹੈਗਾ ਪੁਸ਼ ਹੋ ਜਾਣਾ, ਕਿਉਂਕਿ ਜਿਹੜੀ ਇਨਫਲੇਸ਼ਨ ਦੀ ਜਿਹੜੀ ਰੀਡਿੰਗ ਆਈ ਆ ਉਹ ਵਧੀ ਹੋਈ ਆਈ ਹੈ। ਹਾਲਾਂਕਿ ਬੈਂਕ ਆਫ ਕੈਨੇਡਾ ਨੇ ਇਹ ਮਤਲਬ ਥੋੜ੍ਹੀ ਜਿਹੀ ਡੋਵਿਸ਼ ਅਪਰੋਚ ਕੀਤੀ ਹੈ। ਡੋਵਿਸ਼ ਅਪਰੋਚ ਦਾ ਮਤਲਬ ਇਹ ਹੈ ਕਿ ਥੋੜ੍ਹੇ ਜਿਹੇ ਠੰਡੇ ਪੈ ਗਏ ਆ, ਠੀਕ ਹੈ। ਜਿਵੇਂ ਡੋਵ ਨੂੰ ਇੱਕ ਪੀਸ ਦਾ ਸਿੰਬਲ ਮੰਨਿਆ ਜਾਂਦਾ ਨਾ, ਉੱਦਾਂ ਹੀ ਇਹ ਹੁਣ ਡੋਵਿਸ਼ ਹੋ ਗਿਆ। ਪਹਿਲਾਂ ਜਿਹੜੀ ਇਹਨਾਂ ਦੀ ਗੱਲਬਾਤ ਹੁੰਦੀ ਸੀਗੀ ਉੱਥੇ ਆਉਂਦੀ ਸੀਗੀ ਜੀ ਕਿ ਇਹ ਹਾਕਿਸ਼ ਅਪਰੋਚ ਹੈ, ਸੋ ਹਾਕਿਸ਼ ਅਪਰੋਚ ਜਿਹੜੀ ਹੈ ਉਹ ਨਹੀਂ ਰਹੀ। ਦੂਸਰੀ ਗੱਲ ਜਿਹੜੀ ਸਾਡੇ ਨੋਟਿਸ 'ਚ ਆਈ ਹੈ ਉਹ ਇਹ ਆਈ ਹੈ ਕਿ ਜਿਹੜੀ ਕੈਨੇਡਾ ਦੀ ਜਿਹੜੀ ਯੰਗੈਸਟ ਪਾਪੂਲੇਸ਼ਨ ਹੈ, ਜਿਹੜਾ ਯੰਗੈਸਟ ਡੈਮੋਗ੍ਰਾਫਿਕ ਆਫ ਹੋਮ ਓਨਰ ਆ, ਉਹ ਇੱਕੋ ਇੱਕ ਗਰੁੱਪ ਆ ਕਹਿੰਦੇ ਜਿਨ੍ਹਾਂ ਨੇ ਆਪਣਾ ਮੌਰਗੇਜ ਡੈਟ 2022 ਜਦੋਂ ਇਹ ਰੇਟ ਵਧਣੇ ਸ਼ੁਰੂ ਹੋਏ ਉਸ ਤੋਂ ਬਾਅਦ ਹੁਣ ਤੱਕ ਘਟਾਉਣਾ ਸ਼ੁਰੂ ਕੀਤਾ। ਸੋ ਇਹੀ ਕਾਮਯਾਬ ਹੋਈ ਹੈ ਆਪਣਾ ਕਰਜ਼ਾ ਘਟਾਉਣ ਦੇ ਵਿੱਚ। ਕੈਨੇਡਾ's youngest demographic of homeowners is the only group to have reduced their mortgage debt since rates started rising in 2022। ਕਹਿੰਦੇ ਸਟੈਟਿਸਟਿਕਸ ਕੈਨੇਡਾ ਨੇ ਜਿਹੜਾ ਡਾਟਾ ਪਬਲਿਸ਼ ਕੀਤਾ ਤੇ ਉੱਥੇ ਕਹਿੰਦੇ ਕਿ ਜਿੱਥੇ ਮੇਜਰ ਇਨਕਮ ਅਰਨਰ ਹੈਗਾ ਉਹ 35 ਸਾਲਾਂ ਦਾ ਜਾਂ ਉਸ ਤੋਂ ਯੰਗ ਆ, ਠੀਕ ਹੈ ਜੀ, ਉਹਨਾਂ ਨੇ ਆਪਣੀ ਮੌਰਗੇਜ ਨੂੰ 5% ਡ੍ਰੌਪ ਕਰ ਲਿਆ ਜੀ। ਬਾਕੀ ਜਿੰਨੇ ਵੀ ਹੋਰ ਗਰੁੱਪ ਹੈਗੇ ਆ, ਹਾਊਸ ਹੋਲਡ ਗਰੁੱਪ ਹੈਗੇ ਆ, ਉਹਨਾਂ ਨੇ ਆਪਣਾ ਜਿਹੜਾ ਮੌਰਗੇਜ ਦਾ ਕਰਜ਼ਾ ਉਹ 1.3% ਤੀਜੇ ਕੁਆਰਟਰ ਤੋਂ 2022 ਦੇ ਤੀਜੇ ਕੁਆਰਟਰ ਤੋਂ 2023 ਦੇ ਤੀਜੇ ਕੁਆਰਟਰ ਤੱਕ 1.3% ਵਧਿਆ ਦੇਖਿਆ। ਸਟੈਟਿਸਟਿਕਸ ਕੈਨੇਡਾ ਕਹਿੰਦਾ ਜੀ ਕਿ ਇਹਦੇ ਕਿੰਨੇ ਹੀ ਕਾਰਨ ਹੋ ਸਕਦੇ ਆ ਕਿ ਕਿਉਂ ਇਹ ਜਿਹੜਾ ਜਵਾਨ ਤਬਕਾ ਹੈ, ਜਿਹੜਾ ਯੰਗਰ ਤਬਕਾ ਹੈ 35 ਸਾਲ ਤੋਂ ਥੱਲੇ ਦੀ ਉਮਰ ਦਾ, ਠੀਕ ਹੈ, ਉਹ ਆਪਣਾ ਮੌਰਗੇਜ ਬੈਲੈਂਸ ਰਿਡਿਊਸ ਕਿੱਦਾਂ ਕਰ ਰਹੇ ਆ, ਠੀਕ ਹੈ ਨਾ ਜੀ। ਉਹ ਕਹਿੰਦੇ ਆ ਕਿ ਉਹਨਾਂ ਦੀ ਜਿਹੜੀ ਅਸੀਂ ਕੋਟ ਕਰੀਏ, ਉਹਨਾਂ ਦੀ ਜਿਹੜੀ ਐਗਜ਼ੈਕਟ ਕੋਡ ਅਨਕੋਡ ਕਰੀਏ, ਉਹ ਕਹਿੰਦੇ ਪ੍ਰੋਸਪੈਕਟਿਵ ਹੋਮ ਓਨਰਸ may be turning away from the housing market due to affordability concerns, while existing homeowners who purchased a home when interest rates were much lower a few years back may be paying off their existing mortgage debt balances or moving into more affordable accommodations। ਸੋ ਜੋ ਤੁਸੀਂ ਮਹਿੰਗੀ ਤੋਂ ਸਸਤੇ ਜਾਂਦੇ ਹੋ ਤਾਂ ਤੁਹਾਡਾ ਜਿਹੜਾ ਕਰਜ਼ਾ ਉਹ ਵੀ ਘਟਣਾ ਹੀ ਘਟਣਾ। ਡੈਟ ਟੂ ਇਨਕਮ ਰੇਸ਼ੋ ਜਿਹੜੀ ਹੈ ਉਹ ਵੀ ਯੰਗਰ ਪਾਪੂਲੇਸ਼ਨ ਦੀ ਘਟ ਗਈ ਆ। ਇਹ ਡਾਟਾ ਨੇ ਇਹ ਵੀ ਸ਼ੋਅ ਕੀਤਾ ਕਿ ਜਿਹੜਾ ਕੰਟਰੀ ਦਾ ਜਿਹੜਾ ਯੰਗੈਸਟ ਹਾਊਸ ਹੋਲਡ ਹੈਗਾ ਉਹਨਾਂ ਦੀ ਡੈਟ ਟੂ ਇਨਕਮ ਰੇਸ਼ੋ ਜਿਹੜੀ ਆ ਉਹ ਘਟ ਗਈ ਹੈ। ਡੈਟ ਟੂ ਇਨਕਮ ਰੇਸ਼ੋ, ਠੀਕ ਹੈ ਨਾ ਜੀ। ਸੋ ਆਲਦੋ ਦੇਅਰ ਡੈਟ ਸਰਵਿਸ ਰੇਸ਼ੋਜ਼ ਉਹ ਵਧੀਆ ਨੇ ਸਾਲ ਦਰ ਸਾਲ, ਪਰ ਜਿਹੜੀ ਡੈਟ ਟੂ ਇਨਕਮ ਹੈ ਉਹ ਘਟੀ ਆ। ਅੰਡਰ 35 ਏਜ ਗਰੁੱਪ saw their average debt to income ratio fall to 165.2
ਵੈਸੇ ਅਸੀਂ ਦੇਖਦੇ ਹਾਂ ਕਿ ਇਹ ਬੜੀ ਵਧੀ ਹੋਈ ਹੈ, 185% ਤੋਂ ਉੱਪਰ ਗਈ ਹੋਈ ਹੈ ਆਮ ਲੋਕਾਂ ਵਾਸਤੇ। ਇਹ Q3 ਦੀ ਗੱਲ ਕੀਤੀ ਜਾ ਰਹੀ ਹੈ, ਇਹ 10.7% ਪੁਆਇੰਟ ਜਿਹੜੀ ਹੈ ਇਹ ਘਟੀ ਹੈ ਪਿਛਲੇ ਸਾਲ ਸੇਮ ਪੀਰੀਅਡ ਦੇ ਨਾਲ। ਕਹਿੰਦੇ ਜਿਹੜੇ ਡਿਕਲਾਈਨ ਹੋਇਆ, ਇਹ ਜਿਹੜਾ ਮੌਰਗੇਜ ਡੈਟ ਹੋਇਆ ਉਹਦੇ 'ਚ ਘਾਟ ਕਰਕੇ, ਤੇ ਉਹਨਾਂ ਦੀ ਜਿਹੜੀ ਤਨਖਾਹ ਉਹ ਵਧੀ ਆ। ਜਿਹੜਾ ਯੰਗਰ ਤਬਕਾ ਨਾ ਜੀ, ਉਹ ਤਨਖਾਹ ਆਪਣੀ ਵਧੀਆ ਨੈਗੋਸ਼ੀਏਟ ਕਰ ਲੈਂਦਾ। ਸਟਾਰਟਿੰਗ ਕਰੀਅਰ ਹੈਗਾ, ਉਹ ਮੇਰੇ ਖਿਆਲ ਬੈਟਰ ਨੈਗੋਸ਼ੀਏਟਰ ਹੈਗੇ ਆ। ਠੀਕ ਹੈ, 35 ਤੋਂ 44 ਸਾਲ ਦਾ ਜਿਹੜਾ ਗਰੁੱਪ ਆ ਪਾਪੂਲੇਸ਼ਨ ਦਾ, ਉਹਨਾਂ ਦੀ ਜਿਹੜੀ ਰੇਸ਼ੋ ਹੈਗੀ ਆ ਉਹ 255.9% ਵਧੀ ਆ। ਸੋ ਅੰਡਰ 35 165.2, 35 ਤੋਂ 44 ਸਾਲ 255.9, 55 ਤੋਂ 64 ਤੱਕ 164.2। ਸੋ ਦੇਖੋ ਐਕਸਟ੍ਰੀਮ ਉੱਪਰ 55 ਸਾਲ ਤੋਂ ਉੱਪਰ ਘਟੀ ਹੈ ਤੇ 35 ਸਾਲ ਤੋਂ ਥੱਲੇ ਘਟੀ ਹੈ। ਠੀਕ ਹੈ ਜੀ। ਡੈਟ ਟੂ ਇਨਕਮ ਰੇਸ਼ੋ ਫॉर द ਯੰਗੈਸਟ ਗਰੁੱਪ ਇੰਡੀਕੇਟ ਕਰਦੀ ਹੈ ਕਿ ਉਹ ਆਪਣੇ ਤੇ ਘੱਟ ਕਰਜ਼ਾ ਲੈ ਕੇ ਚੱਲ ਰਹੇ ਆ, ਪਰ ਫਿਰ ਵੀ ਦੇ ਆਰ ਕੰਟੀਨਿਊ ਟੂ ਪੇ ਮੋਰ ਟੂ ਸਰਵਿਸ देयर रिमेनिंग डेट ड्यू टू इंक्रीज इन इंटरस्ट रेट्स। पर कोई गल नहीं, इंटरस्ट रेट जिहड़ा वो घटन के बड़े चांस आ रहे हैं। हुण मार्च अप्रैल तो शिफ्ट होया फोकस जून जुलाई तक। जून जुलाई भी ज़्यादा दूर नहीं गई। सो वैसे भी कहा जा रहा है कि असी रिसैशन च सरकार इनू एक्सैप्ट करे या ना करे। 2024 के पहले अद तक जिहड़ी है सिचुएशन इदां ही टाइट रहनी है। ओवरऑल हाउस होल्ड क्रेडिट जोड़ा वो ग्रो करता जा रहा। ठीक है, द रेट हैज़ स्लोड कंसिडरेबल सिंस बैंक ऑफ कैनेडा ने अपने रेट बढ़ाने शुरू किए 2022 की मार्च तो। जी टोटल लायबिलिटी हैगी आ हाउस होल्ड के उत्ते 7.4 बिलियन डॉलर नवंबर दे विच वधी हुई दिखाई गई है, जिहड़ी कि 0.3% पिछले महीने नालों ਉੱਪਰ ਆ ਟੂ ਟੋਟਲ 2.9 ਟ੍ਰਿਲੀਅਨ ਡਾਲਰ। ਸੋ 7.4 ਬਿਲੀਅਨ ਡਾਲਰ ਵੱਧ ਕੇ ਓਵਰਆਲ 2.9 ਟ੍ਰਿਲੀਅਨ ਡਾਲਰ ਦੀ ਟੋਟਲ ਲਾਇਬਿਲਿਟੀ ਜਿਹੜੀ ਆ ਹੋ ਗਈ ਆ। ਮੋਰਗੇਜ ਡੈਟ ਜਿਹੜਾ ਉਹ 5.4 ਬਿਲੀਅਨ ਡਾਲਰ ਵੱਧ ਗਿਆ। ਠੀਕ ਹੈ, ਇਹ ਵੀ 0.3% ਪਿਛਲੇ ਅਕਤੂਬਰ ਨਾਲੋਂ ਵਧਿਆ ਤੇ 3.8% ਜਿਹੜਾ ਸਾਲ ਦਰ ਸਾਲ ਇਹ ਵਧਿਆ। ਸੋ ਜ਼ਿਆਦਾ ਉੱਚੇ ਚੱਕੇ ਹੋਏ ਰੇਟ ਜਿਹੜੇ ਸਾਡੇ ਸਿਰ 'ਤੇ ਮੜੇ ਗਏ ਆ, ਐਂਡ ਇਨਫਲੇਸ਼ਨ ਜਿਹੜੀ ਹੈਗੀ ਆ, ਦੇ ਆਰ ਲਾਈਕਲੀ ਟੂ ਕੰਟੀਨਿਊ ਟੂ ਸਟ੍ਰੇਨ ਹਾਊਸ ਹੋਲਡਸ। ਸੋ ਇਹ ਜਿਹੜੀ ਆ ਅੱਜ ਸਾਡੀ ਮੁੱਖ ਗੱਲਬਾਤ ਦਾ ਵਿਸ਼ਾ ਸੀਗਾ। ਤੇ ਅਸੀਂ ਆਪ ਨਾਲ ਜੋੜਾਂਗੇ ਹੁਣ ਸਾਡੇ ਜਿਹੜੇ ਕੋ ਹੋਸਟ ਕਹਿ ਲਈਏ, ਗੈਸਟ ਕਹਿ ਲਈਏ, ਮਦਨ ਜੀ ਨੂੰ। ਮਦਨ ਜੀ ਨਾਲ ਗੱਲਾਂ ਕਰਕੇ ਸਾਨੂੰ ਵੈਸੇ ਬੜਾ ਚੰਗਾ ਲੱਗਦਾ। ਇੱਕ ਸਾਥ ਉਹਨਾਂ ਦਾ ਮਿਲ ਜਾਂਦਾ ਸਾਨੂੰ, ਤੇ ਅਸੀਂ ਉਸ ਸਾਥ ਨੂੰ ਹਮੇਸ਼ਾ ਹੀ ਬੜੇ ਸਵਾਦ ਨਾਲ ਲੈ ਕੇ ਚੱਲਦੇ ਹਾਂ। ਸੋ ਚੌਹਾਨ ਸਾਹਿਬ, ਵੈਲਕਮ ਟੂ ਦਾ ਸ਼ੋਅ ਜੀ। ਥੈਂਕ ਯੂ ਪੌਲ ਜੀ, ਸਾਰਿਆਂ ਨੂੰ ਸ਼ੁਭ ਕਾਮਨਾਵਾਂ। ਔਰ ਆਈ ਹੋਪ ਸਾਰੇ ਜਿਹੜੇ ਆ ਇਹ ਵੈਦਰ ਨੂੰ ਇੰਜੋਏ ਕਰਦੇ ਹੋਣਗੇ। ਥੋੜਾ ਜਿਹਾ ਮਾਈਲਡ ਵੈਦਰ ਆ ਜੀ, ਪਰ ਇਹਦੇ ਨਾਲ ਜਿਹੜੇ ਵੈਦਰ ਚੇਂਜ ਹੁੰਦਾ ਆ, ਨੱਕ ਮੂੰਹ ਵੀ ਥੋੜੇ ਬਹੁਤੇ ਅਪ ਡਾਊਨ ਹੋਣ ਲੱਗ ਪੈਂਦੇ। ਤੁਸੀਂ ਦੇਖ ਹੀ ਰਹੇ ਹੋਗੇ ਜੀ, ਮੈਨੂੰ ਆਪ ਥੋੜੀ ਜਿਹੀ ਪ੍ਰੋਬਲਮ ਚੱਲ ਰਹੀ ਹੈ ਇਹਦੇ ਨਾਲ। ਮੈਂ ਉਹੀ ਦੱਸਦਾ ਨਾ, ਇਹ ਥੋੜੇ ਬਹੁਤੇ ਅਪ ਡਾਊਨ ਹੋਣ ਲੱਗ ਪੈਂਦੇ ਆ, ਕਿਉਂਕਿ ਸਡਨ ਚੇਂਜ ਹੈ। ਔਰ ਸਾਡੇ 'ਚ ਇੱਕ ਹਿਊਮਨ ਹੈ ਕਿ ਮਾੜਾ ਜਿਹਾ ਚੰਗਾ ਹੋਇਆ ਤਾਂ ਉੱਠ ਕੇ ਬਾਹਰ ਤੁਰ ਪੈਂਦੇ ਆ ਬਗੈਰ ਆਪਣੇ ਆਪ ਨੂੰ ਪ੍ਰੋਟੈਕਟ ਕੀਤੇ, ਔਰ ਕੁਝ ਨਹੀਂ ਹੁੰਦਾ ਇਹ ਕਹਿ ਕੇ। ਸਹੀ ਗੱਲ ਹੈ, ਸਹੀ ਗੱਲ ਹੈ ਜੀ। ਮੇਰੇ ਨਾਲ ਤਾਂ ਇੱਦਾਂ ਹੀ ਚੱਲ ਰਿਹਾ। ਸੋ ਕਿ ਥੋੜਾ ਜਿਹਾ ਕਹਿੰਦੇ ਕਿ ਰਨੀ ਨੋਜ਼ ਹੈਗਾ, ਪਰ ਉਮੀਦ ਹੈ ਕਿ ਠੀਕ ਹੋ ਜਾਊਗਾ ਬੜੀ ਜਲਦੀ। ਸੋ ਚੌਹਾਨ ਸਾਹਿਬ, ਤੁਹਾਡੇ ਕੋਲ ਤੇ ਬੜੀ ਦੁਨੀਆ ਆਉਂਦੀ ਹੈ, ਫਾਈਨੈਂਸ਼ੀਅਲ ਐਡਵਾਈਜ਼ਰ ਹੋ ਤੁਸੀਂ, ਬੜੇ ਪੁਰਾਣੇ ਸਾਲਾਂ ਤੋਂ ਚੱਲੇ ਆਉਂਦੇ ਹੋ। ਤੁਸੀਂ ਵੀ ਦੇਖਦੇ ਹੋ ਲੋਕਾਂ ਨੂੰ ਸਟ੍ਰੇਨ ਪਿਆ ਹੋਇਆ ਉਹਨਾਂ ਦੇ ਫਾਈਨੈਂਸਿਸ ਉੱਤੇ। ਕੀ ਕੀ ਤੁਹਾਨੂੰ ਮਤਲਬ ਦਿਖਦਾ ਕਿ ਉਹ ਕਿਹੜੇ ਕਿਹੜੇ ਹਾਲਾਤ ਚੋਂ ਗੁਜ਼ਰ ਰਹੇ? ਤੁਸੀਂ ਬੜਾ ਪੁਆਇੰਟ ਟੱਚ ਕੀਤਾ। ਮੈਂ ਅੱਜ ਦੀ ਗੱਲ ਕਰਦਾ। ਅੱਜ ਦੀ ਕੋਈ ਦੁਪਹਿਰ ਦੀ ਗੱਲ ਸੀ, ਤੇ ਮੇਰੇ ਇੱਕ ਕਲਾਇੰਟ ਆ, ਉਹਨਾਂ ਦਾ ਮੈਨੂੰ ਫੋਨ ਆਇਆ। ਮੈਨੂੰ ਕਹਿੰਦੇ ਜੀ ਮੈਨੂੰ ਨਾ ਮੇਰੇ ਬੱਚਿਆਂ ਨੂੰ ਜਿਹੜਾ ਚਾਈਲਡ ਟੈਕਸ ਬੈਨੀਫਿਟ ਮਿਲਦਾ ਉਹਦੀ ਰਿਪੋਰਟ ਚਾਹੀਦੀ ਆ। ਅੱਛਾ, ਮੈਂ ਟੈਕਸ ਵੀ ਕਰਦਾ ਉਹਨਾਂ ਦਾ। ਮੈਂ ਕਿਹਾ ਤੁਸੀਂ CR ਦੇ ਵੈਬਸਾਈਟ 'ਤੇ ਜਾਓ ਤਾਂ ਉਹਨਾਂ ਨੂੰ ਮਿਲ ਜਾਣੀ ਆ ਜੀ।
ਕਹਿੰਦੇ ਜੀ ਮੈਂ ਉਹਨਾਂ ਨੂੰ ਸਾਈਨ ਅਪ ਨਹੀਂ ਕੀਤਾ ਹੈ। ਮੈਂ ਕਿਹਾ ਫਿਰ ਹੁਣ ਮੈਂ ਥੋੜਾ ਜਿਹਾ ਬਿਜ਼ੀ ਹਾਂ, ਮੈਨੂੰ ਟਾਈਮ ਲੱਗੇਗਾ, ਮੈਂ ਕੱਢ ਕੇ ਤੁਹਾਨੂੰ ਦਿੰਦਾ ਆ। ਜੀ Anyway, about within about 45 minutes an hour, I just go to the CRA website and ਉਹਦੀ ਰਿਪੋਰਟ ਕਰਕੇ ਮੈਂ ਉਹਨੂੰ ਦੇਤੀ। ਮੈਂ ਉਹਨੂੰ ਪੁੱਛਿਆ ਤੂੰ ਕੀ ਕਰਨੀ ਹੈ ਰਿਪੋਰਟ? ਜੀ ਕਹਿੰਦੇ ਜੀ ਮੈਂ ਨਾ ਹਾਊਸ ਤੇ ਇਕੁਇਟੀ ਲੈ ਰਿਹਾ, ਅੱਛਾ ਜੀ, ਲਾਈਨ ਆਫ ਇਕੁਇਟੀ, ਲਾਈਨ ਆਫ ਕ੍ਰੈਡਿਟ, ਰਾਈਟ। ਅੱਛਾ ਅੱਛਾ, ਮੈਂ ਕਿਹਾ ਤੈਨੂੰ ਕੀ ਲੋੜ ਪੈ ਗਈ ਆ? ਹਾਂਜੀ, ਕਹਿੰਦਾ ਬਸ ਮੈਂ ਲੈ ਕੇ ਰੱਖ ਲਿਆ, ਮੈਨੂੰ 3-4 ਲੱਖ ਦੀ ਮਿਲਦੀ ਆ। ਮੈਂ ਕਿਹਾ ਬੜੀ ਅੱਛਾ, ਚੰਗੀ ਗੱਲ ਹੈ। ਹਾਂ, ਹੁਣ ਮੈਂ ਜਿਹੜੇ ਉਹਦਾ, ਕਿਉਂਕਿ ਮੈਂ ਉਹਦਾ ਟੈਕਸ ਵੀ ਕਰਦਾ, ਮੇਰਾ ਇਨਵੈਸਟਮੈਂਟ ਵੀ ਸਭ ਕੁਝ ਆ। ਜੀ, ਮੈਂ ਉਹਨੂੰ ਪੁੱਛਿਆ ਤੇਰੀ ਇਨਕਮ ਕਿੰਨੀ ਹੈ ਇਸ ਸਾਲ ਦੀ ਵਗੈਰਾ ਸਾਰਾ ਕੁਝ। ਹਾਂਜੀ, ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੂੰ ਟੈਕਸ ਬਚਾਉਣ ਲਈ ਆਪਣੇ ਕੀ ਕਰ ਰਿਹਾ? ਤੇ ਮੈਨੂੰ ਅੰਕਲ ਕਹਿੰਦਾ ਆ, ਕਿਉਂਕਿ ਮਸੀਂ 30-35 ਸਾਲ ਦਾ ਬੱਚਾ ਆ, ਜਾਂ ਜੀ, ਦੂਸਰੀ ਜੀ, ਏਜ ਲਈ ਰੇਂਜ 40 ਕੁ ਦਾ ਹੋਏਗਾ। ਜੀ, ਤੇ ਕਹਿੰਦਾ ਅੰਕਲ ਜੀ ਮੈਂ ਰੱਖ, ਮੈਂ ਕਿਹਾ ਦੇਖ ਦੇਖ ਤੈਨੂੰ ਐਗਜ਼ਾਮਪਲ ਦੇਣ ਲੱਗਾ, ਜੇ ਤੂੰ 10,000 ਦੀ RSP ਕਰਾਵੇਂ, ਚਾਹੇ ਤੂੰ ਆਪਣੀ ਹਾਂ, ਲਾਈਨ ਆਫ ਕ੍ਰੈਡਿਟ ਤੋਂ ਚੱਕ ਲੈ 5-6% ਇੰਟਰਸਟ ਪੇ ਕਰਕੇ, ਤੇ ਤੈਨੂੰ ਆਲਮੋਸਟ 1/3 ਜਿਹੜਾ ਆ 10,000 ਦਾ ਵਾਪਸ ਆ ਜਾਣਾ ਆ। ਜੀ, ਜੋ ਵੀ ਔਰ ਟੈਕਸ ਜਿਹੜਾ ਫਿਰ ਉਹਦਾ ਹੈਗਾ, ਹਾਂਜੀ, ਜਿਹੜਾ ਟੈਕਸ ਹੈਗਾ ਐਵਰੇਜ 30% ਮੈਂ ਲਾਇਆ। ਥੀਸ ਆਰ ਆਲ ਐਵਰੇਜ ਨੰਬਰ, ਥੋੜਾ ਇਹ ਬਹੁਤ ਕੰਬਾਈਨਡ ਵੱਖਰੇ ਹੋ ਆ, ਸਕਦੇ। ਫੈਡਰਲ ਤੇ ਪ੍ਰੋਵਿੰਸ਼ੀਅਲ ਹੈ ਨਾ ਜੀ? ਹਾਂਜੀ ਹਾਂਜੀ, ਸਾਰਾ ਕੁਝ ਕੰਬਾਈਨਡ। ਅੱਛਾ ਤੇ ਜੀ, ਮੈਂ ਕਿਹਾ ਤੂੰ ਜੇ 10,000 ਲੋਨ ਲਊਂਗਾ ਤੇ ਮਹੀਨੇ 1.5 ਮਹੀਨੇ ਬਾਅਦ 3,000 ਵਾਪਸ ਆ ਜਾਏਗਾ। ਉਹ ਤੂੰ ਪੇ ਆਫ ਕਰ ਦੇ ਆਪਣਾ ਲੋਨ, ਤੇ ਕੋ 7,000 ਦੀ ਪੇਮੈਂਟ ਰਹਿ ਗਈ। ਜੀ, ਲੇਕਿਨ ਦੇਖੋ ਉਹਦਾ ਖਰਚਾ ਕਰ ਰਿਹਾ ਲਾਈਨ ਆਫ ਕ੍ਰੈਡਿਟ ਲੈਣ ਲਈ, ਕੋਈ ਰੋਂਗ ਨਹੀਂ, ਦੇयर ਇਜ਼ ਨਥਿੰਗ ਰੋਂਗ ਇਨ ਦੈਟ। ਲੇਕਿਨ ਉਹ ਆਪਣੇ ਟੈਕਸ ਬਚਾਉਣ ਲਈ ਕੁਝ ਨਹੀਂ ਕਰ ਰਿਹਾ। ਜੀ, ਗਵਰਨਮੈਂਟ ਇਜ਼ ਹੈਪੀ ਕਿ ਮੈਨੂੰ ਤੁਸੀਂ ਪੈਸੇ ਦਿਓ, ਪਰ ਹਾਂਜੀ, ਅਸੀਂ ਐਕਸਪਲੇਨ ਕਰਦੇ ਹਾਂ, ਸਲਾਹ ਦਿੰਦੇ ਹਾਂ, ਤੁਸੀਂ ਵੀ ਦਿੰਦੇ ਆ ਕਿ ਭਾਈ ਕੁਝ ਆਪਣੇ ਲਈ ਵੀ ਬਚਾ ਲਾ। ਹਾਂਜੀ, ਹੁਣ ਉਹ ਜਿਹੜੇ ਜੇ 10,000 ਕਰੂਗਾ ਤਾਂ 10,000 ਉਹਦੇ ਆਪਣੇ ਲਈ ਜਮਾ ਹੋਊਗਾ ਕਿਤੇ ਨਾ ਕਿਤੇ ਅਕਾਊਂਟ 'ਚ, ਚਾਹੇ ਉਹਨੇ ਉਹਦੀ ਓਵਰ ਦਾ 1 ਈਅਰ 2 ਈਅਰ ਪੇਮੈਂਟ ਕਰਨੀ ਆ। ਰਾਈਟ, ਸੋ ਕਈ ਦਫਾ ਜਿਹੜੇ ਤੁਸੀਂ ਗੱਲ ਕਰ ਰਹੇ ਡੈਟਸ ਦੀ, ਅਸੀਂ ਆਪਣੇ ਆਪ ਤੇ ਵਿਦਆਊਟ ਨੋਇੰਗ ਅਸੀਂ ਵਧਾ ਲੈਂਦੇ ਹਾਂ, ਜਾਂ ਕਿਸੇ ਵੱਲ ਸੁਣ ਕੇ ਦੇਖ ਕੇ ਕਰਕੇ। ਕਈ ਦਫਾ ਚੌਹਾਨ ਉਹ ਸਾਹਿਬ ਗਲਤ ਮੈਂ ਨਹੀਂ ਹੁੰਦਾ, ਦੇਖਿਆ ਲੇਕਿਨ ਅਕਸਰ ਕਿ, ਸੌਰੀ ਮੈਂ ਤੁਹਾਨੂੰ ਕੱਟ ਦਿੱਤਾ ਲੱਗਦਾ, ਨਹੀਂ ਪਲੀਜ਼ ਕੈਰੀ ਔਨ। ਨਹੀਂ, ਤੁਸੀਂ ਕਰੋ। ਅੱਛਾ, ਉਹ ਇਹ ਦੇਖਣ 'ਚ ਆਇਆ ਕਿ ਫਾਈਨੈਂਸ਼ੀਅਲ ਐਡਵਾਈਜ਼ਰ ਦੀ ਜਿਹੜੀ ਤਾਦਾਦ ਆ ਉਹ ਘੱਟ ਆ, ਜ਼ਿਆਦਾ ਨਹੀਂ ਗਏ ਹੈਗੇ ਮੇਰੀ ਨੌਲੇਜ ਹਿਸਾਬ ਨਾਲ। ਬਾਕੀ ਤੁਸੀਂ ਇਹਦੇ 'ਤੇ ਜ਼ਿਆਦਾ ਤਬਸਰਾ ਕਰ ਸਕਦੇ ਹੋ ਕਿ ਜੇ ਅਸੀਂ ਆਪਣੇ ਗੱਲ ਕਰੀਏ ਪਾਲ ਜੀ GTA ਦੀ, ਕਿੰਨੇ ਕੁ ਫਾਈਨੈਂਸ਼ੀਅਲ ਐਡਵਾਈਜ਼ਰ ਹੋਣਗੇ ਇੱਥੇ? ਦੇਖੋ, ਇਹਦਾ ਕੋਈ ਐਡਾ ਵੱਡਾ ਮਕਸਦ ਨਹੀਂ ਹੈਗਾ ਕਿ ਤਾਦਾਦ ਘੱਟ ਹੈ ਜਾਂ ਵੱਧ ਆ। ਹੁਣ ਮੈਂ ਜੇ ਕੁਝ ਅਸੀਂ ਹੋਰ ਇਹਦੇ ਕਹਿ ਨਾਲ ਦਈਏ ਕਹਿਣ ਜੀ, ਲੱਗਾ, ਐਕਚੁਅਲੀ ਕੁਝ ਹੋਰ ਇਹਦੇ ਨਾਲ ਗੱਲ ਜੋੜਨ ਲੱਗਾ। ਜੁੜੋ ਤੁਸੀਂ ਪਹਿਲਾਂ। ਉਹ ਇਹ ਜੋੜਨ ਲੱਗਾ ਕਿ ਸਾਡੇ ਤਕਰੀਬਨ ਹਰ ਇੱਕ ਫੈਮਿਲੀ ਦਾ ਇੱਕ ਫੈਮਿਲੀ ਡਾਕਟਰ ਹੁੰਦਾ, ਬਿਲਕੁਲ ਜਿਹੜਾ ਕਿ ਤੁਹਾਡੀ ਬਾਇਓਲੋਜੀਕਲ ਹੈਲਥ ਨੂੰ ਮੋਨੀਟਰ ਕਰਦਾ, ਠੀਕ ਹੈ ਨਾ ਜੀ? ਤੁਹਾਡਾ ਹਾਰਟ ਠੀਕ ਚੱਲ ਰਿਹਾ, ਤੁਹਾਡਾ ਦਿਮਾਗ ਠੀਕ ਚੱਲ ਰਿਹਾ, ਤੁਹਾਡੇ ਅੰਜਰ ਪੰਜਰ ਅਸਲੀਆਂ ਪਸਲੀਆਂ ਸਭ ਠੀਕ ਚੱਲ ਰਹੀਆਂ, ਤੁਸੀਂ ਉਹਦੇ ਕੋਲ ਜਾਂਦੇ ਹੋ। ਇਹ ਫਿਰ ਕਿਹੜੀ ਚੀਜ਼ ਆ ਜਿਹੜੀ ਲੋਕਾਂ ਨੂੰ ਇੱਕ ਫੈਮਿਲੀ ਫਾਈਨੈਂਸ਼ੀਅਲ ਐਡਵਾਈਜ਼ਰ ਸਿਲੈਕਟ ਕਰਨ ਤੋਂ ਰੋਕਦੀ ਆ? ਪਾਲ ਜੀ, ਤੁਹਾਡਾ ਕੁਐਸਚਨ ਬਹੁਤ ਵਧੀਆ ਆ। ਅਸੀਂ ਆਮ ਲੋਕਾਂ ਨੂੰ ਇਹ ਕਹਿੰਦੇ ਆ ਕਿ ਖਾਸ ਕਰਕੇ ਹੁਣ ਤੁਸੀਂ ਇਹਨਾਂ ਦੇਸ਼ਾਂ ਦੇ ਵਿੱਚ ਆ ਜਿਸ ਲਈ ਤੁਸੀਂ 3-4 ਚੀਜ਼ਾਂ ਜ਼ਰੂਰ ਰੱਖੋ। ਇੱਕ ਬੰਦੇ ਨੂੰ, ਇੱਕ ਤੁਹਾਡਾ ਡਾਕਟਰ ਹੋਣਾ ਚਾਹੀਦਾ ਜ਼ਰੂਰ, ਇੱਕ ਤੁਹਾਡਾ ਫਾਈਨੈਂਸ਼ੀਅਲ ਐਡਵਾਈਜ਼ਰ ਜ਼ਰੂਰ ਹੋਣਾ ਚਾਹੀਦਾ ਆ, ਇੱਕ ਤੁਹਾਡੇ ਕੋਲ ਲਾਇਰ ਜ਼ਰੂਰ ਹੋਣਾ ਚਾਹੀਦਾ ਆ, ਔਰ ਇੱਕ ਅਕਾਊਂਟੈਂਟ। ਜਿਹੜੇ ਐਡਵਾਈਜ਼ਰ ਦੇ ਵਿੱਚ ਜਿਹੜਾ ਆ, ਉਹਦੇ ਵਿੱਚ ਤੁਸੀਂ ਵੀ ਆ ਜਾਂਦੇ ਆ, ਅਸੀਂ ਵੀ ਆ ਜਾਂਦੇ ਆ, ਇੰਸ਼ੋਰੈਂਸ ਏਜੰਟ ਵੀ ਆ ਜਾਂਦੇ ਆ। ਜੀ, ਇਹ ਸਾਰੇ ਫਾਈਨੈਂਸ਼ੀਅਲ ਐਡਵਾਈਜ਼ਰਸ ਆ। ਜਿਹੜੇ ਫਾਈਨੈਂਸ਼ੀਅਲ ਐਡਵਾਈਜ਼ਰ ਆ, ਇਹ ਨਹੀਂ ਕਿ ਉਹਦਾ ਇੱਕੋ ਹੀ ਰੂਪ ਹੈ। ਜਿਹੜੇ ਇਹ ਸਾਰੇ ਇੱਕ ਥੋੜਾ ਬਹੁਤਾ ਦੂਜੇ ਟੌਪਿਕ ਨੂੰ ਜਾਣਦੇ ਹੁੰਦੇ ਆ, ਜਾਂ ਇਹਨਾਂ ਨੂੰ ਦੂਸਰੇ ਕਿਤੇ ਨਾ ਕਿਤੇ ਲਿੰਕ ਦੇ ਨਾਲ ਪਤਾ ਹੁੰਦਾ ਆ। ਹਾਂਜੀ, ਸੋ ਇਸ ਕਰਕੇ ਤੁਹਾਡੇ ਕੋਲ
कम से कम एक एडवाइजर जरूर होना चाहिए, चाहे तो रियल एस्टेट एडवाइजर हो, वो भी इंश्योरेंस और फाइनेंशियल एडवाइजर ਨੂੰ ਜਾਣਦੇ ਹੁੰਦੇ ਆ। ਬਿਲਕੁਲ ਸਹੀ ਗੱਲ ਹੈ। ਤੇ ਜਾਂ ਅਸੀਂ ਵੀ ਇੰਸ਼ੋਰੈਂਸ ਏਜੰਟ ਨੂੰ ਔਰ ਰੀਅਲ estate ਬੰਦਿਆਂ ਨੂੰ ਜਾਣਦੇ ਆ। ਹਾਂਜੀ ਜੇ ਮੈਨੂੰ ਕੋਈ ਪੁੱਛੇ ਰੀਅਲ estate ਦੀ, ਮੈਂ ਕਹੂੰਗਾ ਭਰਾਵਾ ਮੈਂ ਤਾਂ ਨਹੀਂ ਜਾਣਦਾ, ਪਰ ਮੈਂ ਫਲਾਣਾ ਬੰਦਾ ਜਾਣਦਾ ਹੈ, ਪੌਲ ਚੀਮਾ ਜੀ, ਮੈਂ ਤੁਹਾਨੂੰ ਉਹਦਾ ਨਾਮ ਦੇਣਾ, ਤੁਸੀਂ ਉਹਨਾਂ ਨਾਲ ਗੱਲ ਕਰ ਲਓ। ਐਬਸੋਲਿਊਟਲੀ ਬਿਲਕੁਲ ਸਹੀ ਗੱਲ ਹੈ। ਅੱਛਾ, ਹੁਣ ਜੇ ਤੁਹਾਨੂੰ ਕਹੋਗੇ ਤਾਂ ਤੁਸੀਂ ਕਹੋਗੇ ਕਿ ਮੈਂ ਤਾਂ ਟੈਕਸ ਬਾਰੇ ਨਹੀਂ ਜਾਣਦਾ, ਮੈਂ ਫਲਾਣੇ ਬੰਦੇ ਨੂੰ ਜਾਣਦਾ, ਤੂੰ ਉਹਨਾਂ ਨਾਲ ਗੱਲ ਕਰ ਲੈ। ਇਸ ਤਰ੍ਹਾਂ ਹੀ ਕ੍ਰਾਸ ਰੈਫਰਲ ਦਾ ਬਿਜ਼ਨਸ ਹੋ ਗਿਆ, ਇੱਕ ਦੂਜੇ ਨੂੰ ਅੱਗੇ ਭੇਜਣ ਦੀ ਗੱਲ ਹੋ ਗਈ। ਬਿਲਕੁਲ ਸਹੀ ਦੇਖੋ, ਯੂ ਕਾਂਟ ਬੀ ਐਵਰੀਥਿੰਗ, ਜੀ। ਯੂ ਕਾਂਟ ਬੀ ਐਵਰੀਥਿੰਗ। ਨਾ ਤੁਸੀਂ ਹੋ ਸਕਦੇ, ਨਾ ਮੈਂ ਹੋ ਸਕਦਾ, ਨਾ ਕੋਈ ਲਾਇਰ ਅਕਾਊਂਟੈਂਟ ਹੋ ਸਕਦਾ ਆ। ਐਬਸੋਲਿਊਟਲੀ। ਇਹ ਜਿਹੜੀ ਨੈਟਵਰਕਿੰਗ ਹੈ, ਉਹਦਾ ਮਕਸਦ ਇਹ ਹੈ ਕਿ ਇੱਕ ਦੂਜੇ ਨੂੰ ਹੈਲਪ ਲੈਣੀ ਕਰਨਾ। ਹੁਣ ਜਿਹੜਾ ਮਕਾਨ ਬਣਦਾ ਇਕੱਲਾ ਇੱਕੋ ਬੰਦਾ ਥੋੜ੍ਹਾ ਬਣਾਉਂਦਾ, ਉਹਦੇ 15 ਤਰ੍ਹਾਂ ਦੇ ਜਿਹੜੇ ਟੈਕਨੀਸ਼ੀਅਨ ਉਹ ਕੰਮ ਕਰ ਰਹੇ ਆ। ਮਤਲਬ ਤੁਸੀਂ ਇਹ ਕਹਿੰਦੇ ਹੋ ਕਿ ਸਾਡੇ 'ਚ ਇਹ ਜਿਹੜੀ ਹੈ, ਸਾਨੂੰ ਚਾਹੀਦਾ ਕਿਸੇ ਲੋਕਾਂ ਨੂੰ ਦੱਸੀਏ ਭਾਈ ਤੇਰੇ ਕੋਲ ਫਾਈਨੈਂਸ਼ੀਅਲ ਐਡਵਾਈਜ਼ਰ ਚਾਹੀਦਾ ਤੇ ਆਹ ਬੰਦੇ ਨਾਲ ਤੂੰ ਕਨੈਕਟ ਕਰ ਲਾ, ਠੀਕ ਹੈ ਨਾ ਜੀ। ਬਿਲਕੁਲ ਜੀ। ਜਾਂ ਸਾਨੂੰ ਸਿੰਪਲ ਇੰਨੀ ਗੱਲ ਕਰੀਏ ਕਿ ਭਾਈ ਫਾਈਨੈਂਸ਼ੀਅਲ ਐਡਵਾਈਜ਼ਰ, ਜੇ ਤੂੰ ਅੱਜ ਮਕਾਨ ਨਹੀਂ ਖਰੀਦ ਸਕਦਾ ਐਂਡ ਇਫ ਯੂ ਵਰਕ ਵਿਦ ਏ ਫਾਈਨੈਂਸ਼ੀਅਲ ਐਡਵਾਈਜ਼ਰ, ਮੇ ਬੀ ਉਹ ਤੈਨੂੰ ਕੋਈ ਟਿਪਸ ਐਂਡ ਟ੍ਰਿਕਸ ਦੇ ਸਕਦੇ ਆ ਕਿ ਤੁਸੀਂ ਕਿੱਥੇ ਕਿੱਥੇ ਪੈਸਾ ਸੇਵ ਕਰ ਸਕਦੇ ਹੋ, ਤਾਂ ਕਿ ਜਿਹੜਾ ਓਵਰਆਲ ਤੁਹਾਡਾ ਗੋਲ ਹੈਗਾ ਹੋਮ ਓਨਰਸ਼ਿਪ ਦਾ, ਉਹ ਪੂਰਾ ਹੋ ਸਕੇ। ਦੇਖੋ, ਉਸ ਬੰਦੇ ਨੂੰ ਮੈਂ ਅੱਜ ਐਡਵਾਈਸ ਦਿੱਤੀ। ਮੈਂ ਉਹਦੀ ਬੇਟੀ ਆ, ਹੁਣੇ ਕੰਮ ਸ਼ੁਰੂ ਕੀਤਾ, ਉਹਨੇ ਯੂਨੀਵਰਸਿਟੀ ਪੜ੍ਹਦੀ ਆ। ਮੈਂ ਕਿਹਾ ਉਹਨੂੰ ਕਹਿ ਤੂੰ $20 ਮਹੀਨੇ ਦੇ ਸੇਵ ਕਰਨਾ ਸ਼ੁਰੂ ਕਰ ਦੇ TFS ਦੇ ਵਿੱਚ। ਦੈਟਸ ਇਟ ਜੀ। $20 ਮਹੀਨੇ ਦੇ ਆਪਣੀ ਤਨਖਾਹ ਚੋਂ ਕੱਢ ਕੇ ਸੇਵ ਕਰ ਲਾ, ਹੋਰ ਕੁਝ ਨਹੀਂ ਕਰਨਾ, ਸਿਰਫ $20। ਉਹਦੇ ਨਾਲ ਕੀ ਹੋਏਗਾ ਪੌਲ ਜੀ, ਕਿ ਹੈਬਿਟ ਆਫ ਸੇਵਿੰਗ ਕ੍ਰੀਏਟ ਹੋਏਗੀ। ਜੀ। ਜਿਹੜਾ ਫਾਈਨੈਂਸ਼ੀਅਲ ਆ, ਇਟਸ ਅ ਹੈਬਿਟ। 100% ਰਾਈਟ। ਦੇਖੋ, ਹੁਣ ਤੁਸੀਂ ਨੋਟ ਕੀਤਾ, ਮੈਨੂੰ ਹੁਣ ਅੱਜ ਹਿੱਕ ਨਹੀਂ ਹੈਗੀ। ਬਿਲਕੁਲ ਨਹੀਂ ਹੈਗੀ। ਹਾਂਜੀ। ਉਹਦਾ ਕਾਰਨ ਹੈ ਕਿ ਕੱਲ ਮੈਂ ਡਾਕਟਰ ਕੋ ਗਿਆ, ਮੈਂ ਦੂਸਰੇ ਦੀ ਸਲਾਹ ਲਈ, ਡਾਕਟਰ ਦੀ, ਜਿਹੜਾ ਉਸੇ ਆਫਿਸ 'ਚ ਦੂਸਰਾ ਡਾਕਟਰ ਹੈ। ਅੱਛਾ ਜੀ। ਜਿਹੜਾ ਪਹਿਲਾਂ ਸੀ ਉਹ ਇੰਡੀਅਨ ਨਹੀਂ ਸੀ, ਜਿਹੜਾ ਦੂਜੇ ਕੋ ਗਿਆ ਉਹ ਇੰਡੀਅਨ ਹੈ। ਹੁਣ ਕਈ ਗੱਲਾਂ ਕਿਸੇ ਨੂੰ ਪਤਾ ਹੁੰਦਾ ਵੀ ਤੂੰ ਕੀ ਕਰਨਾ ਕੀ ਨਹੀਂ ਕਰਨਾ। ਆਪਾਂ ਜਿੱਦਾਂ ਕਹਿੰਦੇ ਵੀ ਨੁਕਸੇ, ਆਪਣੇ ਦੇਸੀ ਨੁਕਸੇ। ਜੀ। ਉਹਨੇ ਮੈਨੂੰ ਕਹਿੰਦਾ ਤੂੰ ਆਹ ਕੰਮ ਕਰ, ਜੇ ਇਹਨਾਂ ਨਾ ਠੀਕ ਹੋਇਆ ਤਾਂ ਫਿਰ ਤੂੰ ਮੇਰੇ ਕੋਲ ਮੰਡੇ ਆ ਜਾਏ। ਅੱਛਾ ਨਾਲ ਮੈਨੂੰ ਦਵਾਈ ਦੇ ਦਿੱਤੀ। ਮੈਂ ਤੁਹਾਨੂੰ ਸੱਚ ਦੱਸਦਾ, ਅਜੇ ਮੈਂ ਦਵਾਈ ਦੀ ਇੱਕੋ ਡੋਜ਼ ਖਾਧੀ ਆ ਕੱਲ। ਜੀ। ਮੈਂ ਰਾਤੀ ਥੋੜਾ ਜਿਹਾ ਅਪਸੈਟ ਸੀਗਾ ਸੀ, ਲੇਕਿਨ ਮੈਨੂੰ ਰਾਤ ਤੋਂ ਬਾਅਦ, ਅੱਧੀ ਰਾਤ ਤੋਂ ਬਾਅਦ ਮੈਨੂੰ 3-4 ਘੰਟੇ ਨੀਂਦ ਆ ਗਈ। ਹੁਣ ਅੱਜ ਮੈਂ ਸਵੇਰ ਦਾ ਬਿਲਕੁਲ ਠੀਕ ਹੈ, ਨਾਰਮਲ ਖਾ ਰਿਹਾ, ਨਾਰਮਲ ਪੀ ਰਿਹਾ, ਸਭ ਕੁਝ। ਹੁਣ ਕਈ ਦਫਾ ਕਿਸੇ ਨਾ ਕਿਸੇ ਕੋਲ, ਐਡਵਾਈਜ਼ਰ ਕੋਲ ਵੀ ਨੁਕਸਾ ਹੁੰਦਾ ਹੈ। ਤੁਹਾਡੇ ਕੋਲ ਵੀ ਨੁਕਸਾ ਹੈ ਕਿਸੇ ਚੀਜ਼ ਦਾ, ਕਿਉਂਕਿ ਤੁਹਾਡੇ ਐਕਸਪੀਰੀਅੰਸ ਤੋਂ ਤੁਹਾਡੇ ਕੋਲ ਨੁਕਸੇ ਆਏ ਆ। ਤੁਸੀਂ 100 ਬੰਦੇ ਨਾਲ ਮਕਾਨ ਡੀਲ ਕੀਤਾ, ਤੁਹਾਡੇ ਨਾਲ ਕਿਸੇ ਨਾ ਐਸੀ ਗੱਲ ਹੋਈ ਆ, ਤੁਸੀਂ ਕਹਿੰਦੇ ਵੀ ਇਹਦੇ ਨਾਲ ਤੇ ਗੱਲੇ ਕੋਈ ਨਹੀਂ ਹੈਗੀ ਜੀ। ਫਿਰ ਤੁਸੀਂ ਉਹਦਾ ਨਾਂ ਲੈ ਤੋਂ ਬਗੈਰ, ਜਾਂ ਨਾਂ ਲੈ ਕੇ, ਜਿੱਦਾਂ ਤੁਹਾਡਾ ਚੰਗਾ ਜੀ ਕਰੇ, ਤੁਸੀਂ ਕਿਸੇ ਨਾ ਗੱਲ ਸ਼ੇਅਰ ਕਰ ਦਿੰਦੇ ਆ। ਅਸੀਂ ਵੀ ਇਦਾਂ ਹੀ ਲਰਨ ਕਰਦੇ ਹਾਂ। ਜਿਹੜੇ ਸਾਡੇ ਕੋਲ ਕਲਾਇੰਟ ਆਉਂਦੇ ਆ, ਕਈ ਦਫਾ ਉਹ ਇਦਾਂ ਦੀ ਸਟੇਜ ਤੇ ਆਉਂਦੇ ਆ, ਉਹਨੂੰ ਕੋਈ ਗੱਲ ਕਰਦੇ ਆ, ਉਹ ਕਹਿੰਦਾ ਇਹ ਤਾਂ ਜੀ ਗੱਲੇ ਬਹੁਤ ਵਧੀਆ, ਤੇ ਮੈਨੂੰ ਕਿਸੇ ਨੇ ਦੱਸੀ ਨਹੀਂ ਗੀ। ਹੁਣ ਉਹ ਬੰਦੇ ਇੱਕ ਦੇ ਬੰਦੇ ਦੇ ਕੰਮ ਆ ਗਈ, ਇਸ ਕੰਮ ਦੂਜੇ ਦੇ ਵੀ ਸ਼ਾਇਦ ਕੰਮ ਆ ਜਾਊਗੀ। ਅਸੀਂ ਤਾਂ ਹੀ ਚੀਜ਼ਾਂ ਸ਼ੇਅਰ ਕਰਦੇ ਰਹਿੰਦੇ ਆ। ਅਸੀਂ ਆਈਡੈਂਟੀਟੀ ਚੇਂਜ ਕਰ ਦਿੰਦੇ ਆ। ਸਾਨੂੰ ਦੱਸਣਾ ਨਹੀਂ ਚਾਹੀਦਾ ਕਿ ਕਿਹੜਾ ਬੰਦਾ ਕੀ ਹੈਗਾ, ਕਿਉਂਕਿ ਪ੍ਰਾਈਵੇਸੀ ਲਾਜ਼ ਹੈਗੇ ਆ, ਬਟ ਉਹਨੂੰ ਘੁਮਾ ਫਿਰਾ ਕੇ ਸਿਰ ਕੇ, ਕਿਉਂਕਿ ਉਹ ਇੱਕ ਸਿਨੈਰੀਓ, ਇੱਕ ਕਹਿ ਲਓ ਕੇਸ ਸਟੱਡੀ ਹੋ ਜਾਂਦੀ ਹੈ ਲੋਕਾਂ ਵਾਸਤੇ, ਬਈ ਇਦਾਂ ਹੋ ਸਕਦਾ। ਦੇਖੋ, ਵਟਸ ਐਕਸਪੀਰੀਅੰਸ ਪੌਲ ਜੀ। ਐਕਸਪੀਰੀਅੰਸ ਕਿਹਨੂੰ ਕਹਿੰਦੇ ਤੁਸੀਂ? ਯੂ ਗੋ ਥਰੂ ਅ ਪ੍ਰੋਸੈਸ, ਯੂ ਲਰਨ। ਜ਼ਰੂਰੀ ਨਹੀਂ ਕਿ ਹਰ ਪ੍ਰੋਸੈਸ ਪੋਜ਼ਿਟਿਵ ਹੀ ਹੋਵੇ, ਇਹ ਕੋਈ ਜ਼ਰੂਰੀ ਨਹੀਂ ਹੈਗਾ। ਲੇਕਿਨ ਜਿਹੜਾ ਨੈਗੇਟਿਵ ਵੀ ਆ, ਉਹ ਵੀ ਤੁਹਾਨੂੰ ਕੁਝ ਸਿਖਾ ਕੇ ਜਾਂਦਾ ਆ। 100% ਸਿਖਾ ਕੇ ਜਾਂਦਾ। ਨੈਗੇਟਿਵ ਜਿਹੜਾ ਐਕਸਪੀਰੀਅੰਸ ਹੈ ਨਾ ਜੀ, ਉਹ ਜ਼ਿਆਦਾ ਸਿਖਾਉਂਦਾ ਪੋਜ਼ਿਟਿਵ ਐਕਸਪੀਰੀਅੰਸ ਨਾਲੋਂ। ਉਹ ਕਹਿੰਦੇ ਨਾ, ਜਿਹੜੇ ਫੇਲਿਅਰਸ ਆਰ ਪਿਲਰਸ ਆਫ ਸਕਸੈਸ। ਇਹਦੇ ਤੇ ਹੀ ਸਕਸੈਸ ਬਣੀ, ਸਟੈਪਿੰਗ ਸਟੋਨ ਆਫ ਸਕਸੈਸ। ਹਾਂ, ਇਹਦੇ ਤੇ ਸਕਸੈਸ ਬਣੀ ਆ।
ਕੋਈ ਵੀ ਬੰਦਾ ਪਹਿਲੀ ਵਾਰੀ ਸਕਸੈਸਫੁਲ ਤੇ ਹੋਇਆ ਨਹੀਂਗਾ। ਮੈਂ ਇੱਕ ਐਗਜ਼ਾਮਪਲ ਦੇਣਾ ਹੈ, ਬਹੁਤ ਜੀ ਸਾਰੇ ਦਿੱਤੀ ਹੈ ਵੀ ਐਡੀਸਨ ਨੇ ਅੱਜ ਲਾਈਟ 'ਚ ਬੈਠੇ ਆ, ਅਗਰ ਉਹਨੇ 1000 ਫੇਰੀ 1000 ਤੋਂ ਜ਼ਿਆਦਾ ਫੇਰੀ ਫੇਲਿਅਰ ਨਹੀਂ ਹੁੰਦਾ ਤਾਂ ਅੱਜ ਅਸੀਂ ਲਾਈਟ 'ਚ ਨਹੀਂ ਬੈਠੇ ਹੁੰਦੇ। 100%। ਹੁਣ ਸੋ ਮੈਂ ਉਹਨੂੰ ਤੁਹਾਨੂੰ ਕੁਛ ਇਹ ਪੁੱਛਣਾ ਚਾਹੂੰਗਾ ਚੌਹਾਨ ਸਾਹਿਬ ਕਿ ਜੇ ਕਿਸੇ ਨੇ ਆਪਣੀ ਮਨੀ ਐਕਸਪੋਨੈਂਸ਼ਲੀ ਗਰੋ ਕਰਨੀ ਹੋਵੇ, ਮੰਨ ਲਓ ਤੁਹਾਡੇ ਕੋਲ ਬੰਦਾ ਕੋਈ ਆਉਂਦਾ, ਉਹ ਕਹਿੰਦਾ ਚੌਹਾਨ ਸਾਹਿਬ ਮੇਰੇ ਕੋਲ ਆ $2 ਲੱਖ ਆ, ਮੈਂ ਨਾ ਇਹਦੇ 4 ਲੱਖ ਦੱਸੋ ਕਿੰਨੀ ਤੇਜ਼ੀ ਨਾਲ ਬਣਾ ਸਕਦਾ। ਉਹਦਾ ਕੋਈ ਰਸਤਾ ਹੈਗਾ, ਇੱਦਾਂ ਦੀ ਕੋਈ ਪ੍ਰੋਡਕਟ ਐਗਜ਼ਿਸਟ ਕਰਦੀ ਹੈ ਕਿ ਤੁਸੀਂ ਉਹਨੂੰ ਇਹੋ ਜਿਹੇ ਰਾਹ ਤੇ ਪਾ ਦਿਓ ਕਿ 4 ਸਾਲ ਨਹੀਂ ਤੇ 6 ਸਾਲ ਤੇਰੇ ਪੈਸੇ ਜਿਹੜੇ ਦੁੱਗਣੇ ਹੋ ਜਾਣਗੇ? ਪਾਲ ਜੀ, ਮੇਰਾ ਜਵਾਬ ਇੱਕ ਆ, ਜੇ ਮੈਨੂੰ ਪਤਾ ਹੋਊਗਾ ਨਾ ਤਾਂ ਮੈਂ ਕਦੀ ਆ ਕੁਛ ਨਹੀਂ ਕਰੂੰਗਾ ਜੋ ਕੁਛ ਕਰਦਾ ਆ। ਮੈਂ ਚੁੱਪ ਕਰਕੇ ਆਪਣੇ ਕਰਕੇ ਬਹਿ ਜਾਊਂਗਾ ਆਰਾਮ ਨਾਲ। ਇਹ ਕਿਸੇ ਨੂੰ ਨਹੀਂ ਪਤਾ, ਕਿਸੇ को नहीं हैगी ਦਵਾਈ ਇਹ, ਕਿਸੇ ਕੋ ਵੀ ਨਹੀਂ ਹੈ। ਈਵਨ ਉਹ ਜਿਹੜੇ ਮਾਹਰ ਹੈ ਦੁਨੀਆ ਦੇ ਸਾਡੇ ਤੋਂ ਕਿਤੇ ਚੰਗੇ, ਜਿਹੜੇ ਅੱਜ ਕੱਲ੍ਹ ਬਿਲੀਅਨਰ ਬਣੇ ਹੋ ਆ, ਉਹਨਾਂ ਕੋ ਵੀ ਨਹੀਂ ਹੈਗੀ ਇਹ ਦਵਾਈ। ਸਹੀ ਗੱਲ ਹੈ। ਉਹਨਾਂ ਦਵਾਈ ਇੱਕ ਜਿਹੜੀ ਹੈ, ਮੈਂ ਰੂਲ ਆਫ 72 ਸੁਣਿਆ ਸੀਗਾ, ਤੁਹਾਨੂੰ ਵੀ ਪਤਾ ਹੋਣਾ ਦੈਟਸ ਅ ਕਿ ਡਿਫਰੈਂਟ ਥਿੰਗ। ਉਹ ਕਹਿੰਦੇ ਆ ਕਿ ਜਿੰਨਾ ਤੁਹਾਨੂੰ ਵਿਆਜ ਮਿਲਦਾ ਉਹਦੇ ਨਾਲ ਤੁਸੀਂ 72 ਨੂੰ ਤਕਸੀਮ ਕਰ ਦਿਓ, ਡਿਵਾਈਡ ਕਰ ਦਿਓ, ਡਿਵਾਈਡ 72 ਬਾਈ ਦਾ ਰੇਟ ਆਫ ਰਿਟਰਨ, ਐਂਡ ਦਿਸ ਵਿਲ ਟੈਲ ਯੂ ਵੈਨ ਯੂਰ ਮਨੀ ਵਿਲ ਡਬਲ ਅਪ। ਜੇ ਤੁਸੀਂ ਮਤਲਬ ਮੰਨ ਲਓ ਤੁਹਾਨੂੰ 6% ਤੇ ਵਿਆਜ ਮਿਲਦਾ, ਕੋਈ ਬੈਂਕ ਕਹਿੰਦਾ ਮੈਂ ਤੁਹਾਨੂੰ 6% ਇੰਟਰਸਟ ਦਊਂਗਾ, ਤੇ ਜੇ ਤੁਸੀਂ $1 ਲੱਖ ਜਮ੍ਹਾਂ ਕਰਾਇਆ ਤਾਂ 72 ਜ਼ਰਬੇ 6 ਜ਼ਰਬੇ ਸ਼ਾਇਦ ਕਿ ਨੂੰ ਪਤਾ ਨਾ ਹੋਏ, ਤਕਸੀਮ ਡਿਵੀਜ਼ਨ ਦਾ ਨੰਬਰ ਆ, ਜ਼ਰਬੇ ਉਰਦੂ 'ਚ ਕਹਿੰਦੇ ਆ। ਸੋ 72 ਤਕਸੀਮ ਔਰ ਡਿਵੀਜ਼ਨ ਡਿਵਾਈਡਡ ਬਾਏ 6, 12 6 72 ਹੋ ਗਿਆ ਨਾ ਜੀ। ਤੇ 12 ਸਾਲ ਬਾਅਦ ਉਹਦਾ $1 ਲੱਖ $2 ਲੱਖ ਹੋ ਜਾਣਾ। ਕਹਿੰਦੇ ਐਡਾ ਸਟਰੋਂਗ ਫਾਰਮੂਲਾ ਕਿ ਇਹ ਜਿਵੇਂ ਨਾ ਕਿਸੇ ਨੇ ਪੱਥਰ ਤੇ ਲਕੀਰ ਖਿੱਚ ਦਿੱਤੀ ਹੁੰਦੀ ਹੈ ਇੱਦਾਂ। ਪਹਿਲਾਂ ਤਾਂ ਪਾਲ ਜੀ ਇਹਦਾ ਜਿਹੜਾ ਜਵਾਬ ਆ ਕਿ ਡੂ ਯੂ ਹੈਵ ਐਨੀ ਬੈਂਕ ਦੇ ਗਿਵਿੰਗ ਯੂ ਫॉर 12 years the same rate। ਮੈਂ ਕਹਿੰਦਾ ਤੁਸੀਂ ਮੈਨੂੰ GSC, ਦਿਸ ਇਜ਼ ਫॉर द GSC ਜਿਹਨੂੰ ਆਪਾਂ ਇੰਡੀਆ 'ਚ ਫਿਕਸਡ ਇਨਕਮ ਕਹਿੰਦੇ ਆ, ਜਾਂ ਉਹਨੂੰ ਉਹਦਾ ਕੀ ਨਾਮ ਹੋਰ ਉੱਥੇ ਇੰਡੀਆ 'ਚ ਫਿਕਸਡ ਡਿਪੋਜ਼ਿਟ, ਫਿਕਸ ਡਿਪੋਜ਼ਿਟ, ਟਰਮ ਡਿਪੋਜ਼ਿਟ, ਟਰਮ ਡਿਪੋਜ਼ਿਟ, ਫਿਕਸ ਡਿਪੋਜ਼ਿਟ, ਫਿਕਸ ਟਰਮ ਡਿਪੋਜ਼ਿਟ। ਹੁਣ ਮੈਂ ਤੁਹਾਨੂੰ ਇਹੀ ਗੱਲ ਕਹਿੰਦਾ, ਰੂਲ ਤੁਹਾਡੇ ਕੋਲ $1 ਆ, ਮੈਂ ਤੁਹਾਨੂੰ ਕਹਿੰਦਾ ਜਾਂ ਬੈਂਕ ਮੈਨੂੰ ਕਹਿੰਦੀ ਹੈ ਮੈਂ ਤੁਹਾਨੂੰ 6% ਦਿੰਨੀ ਆ ਫॉर द नेक्स्ट 12 years, that's right, then you're guaranteed provided the money is reinvested, not taken out, money is reinvested। ਜਿਹੜੇ ਨੂੰ ਡਬਲਿੰਗ ਕਰਦਾ ਹੈ that's compounding interest। ਵੈਰੀ ਰਾਈਟ। ਤੁਹਾਨੂੰ ਵੀ ਪਤਾ ਹੈ ਕਿ ਆਪਾਂ ਜਿਹੜੀ ਮੋਰਗੇਜ ਕਰਦੇ ਆ, ਜਿੰਨੀ ਉਹਦੀ ਸ਼ੋਰਟ ਪੀਰੀਅਡ ਹੈ ਕੰਪਾਊਂਡਿੰਗ ਦੀ, ਉਹਨਾਂ ਤੁਸੀਂ ਜ਼ਿਆਦਾ ਇੰਟਰਸਟ ਪੇ ਕਰਦੇ ਆ ਲੈਂਡਰ ਨੂੰ ਜਿਹਦੇ ਕੋਲ ਮਨੀ ਲਈ ਆ। ਲੇਕਿਨ ਔਨ ਦਾ ਅਦਰ ਹੈਂਡ ਜਿਹੜਾ ਤੁਹਾਨੂੰ ਇਨਵੈਸਟਰ ਇੰਟਰਸਟ ਦੇ ਰਿਹਾ, ਹਾਂਜੀ, ਜਿੰਨਾ ਉਹਦਾ ਕੰਪਾਊਂਡਿੰਗ ਪੀਰੀਅਡ ਜ਼ਿਆਦਾ ਹੋਏਗਾ, ਉਨੀ ਹੀ ਤੁਹਾਡੀ ਗਰੋਥ ਜ਼ਿਆਦਾ ਹੋਏਗੀ। ਇਟਸ ਆਲ ਇਜ਼ ਹੂ ਇਜ਼ ਰਿਸੀਵਿੰਗ। ਮੋਰਗੇਜ ਦੇ ਕੇਸ ਵਿੱਚ ਤੁਹਾਡੀ ਬੈਂਕ ਰਿਸੀਵ ਕਰਦੀ ਹੈ ਮਨੀ, ਇਸ ਕਰਕੇ ਉਹਦਾ ਜਿਹੜਾ ਆ ਰਿਟਰਨ ਬੈਂਕ ਨੂੰ ਜਾ ਰਿਹਾ ਜਾਂ ਹੋ ਰਿਹਾ, ਉਹ ਡਬਲ ਟ੍ਰਿਪਲ ਹੋ ਰਿਹਾ। ਜੀ ਜੀ ਜੀ। ਇਨ ਦਾ ਇੰਟਰਸਟ ਸਾਈਡ ਜਿਹੜੇ ਅਸੀਂ ਇਨਵੈਸਟ ਕਰਦੇ ਆ, ਅਸੀਂ ਰਿਸੀਵ ਕਰ ਰਹੇ ਆ। ਜੇ ਸਾਨੂੰ ਬੈਂਕ ਕਹਿੰਦੀ ਹੈ ਸਾਲ 'ਚ ਇੱਕ ਵਾਰੀ ਕੰਪਾਊਂਡਿੰਗ ਹੋਣੀ ਆ, ਦੇ ਡੋਂਟ ਸੇ ਸਾਲ 'ਚ 2 ਵਾਰੀ ਕੰਪਾਊਂਡਿੰਗ ਹੋਣੀ ਆ ਜਾਂ ਹਰ ਮਹੀਨੇ ਕੰਪਾਊਂਡਿੰਗ ਹੋਣੀ ਆ, ਦੇ ਡੋਂਟ ਸੇ ਦੈਟ। ਵੈਰੀ ਰਾਈਟ। So there is all the way what they say, how they say it, and how they do it. Rule 72 is a true rule. It's a mathematical rule. But does it happen all the time same way? In some case, maybe 1, 2%, 5%, 10% As cases. long as you get the fixed rate of interest. Exactly, exact. Bottom line ਹੈਗੀ ਹੈ, ਜੇ ਤੁਸੀਂ ਲੈਣੇ ਹੋ ਤਾਂ ਠੀਕ ਆ, ਠੀਕ ਹੈ। ਜੇ 6 ਦਾ 4 ਹੋ ਗਿਆ, that is going to offset the calculation। ਜੇ 6 ਤੋਂ 8 ਹੋ ਗਿਆ, it is going to compensate somewhere। ਡਿਪੈਂਡ ਕਰਦਾ ਕਿ ਪੂਰੀ ਟਰਮ ਦਾ, ਜੇ ਤੁਸੀਂ 5 ਸਾਲ ਲਈ ਜਾਂ 8 ਸਾਲ ਲਈ ਆਪਣੇ ਪੈਸੇ ਲੌਕ ਕੀਤੇ ਆ, ਤੇ ਉਹਦੀ ਓਵਰਆਲ ਜਿਹੜੀ ਗਰੋਥ ਕਿੰਨੀ ਕੁ ਹੋ ਸਕਦੀ ਆ। ਕਿਉਂਕਿ ਮੇਰਾ ਖਿਆਲ ਤੁਹਾਨੂੰ ਵੀ ਤਜਰਬਾ ਹੋਊਗਾ ਕਿ ਜੇ ਤੁਸੀਂ ਇਹਨਾਂ
ਮਿਊਚੁਅਲ ਫੰਡ ਦੇ ਵਿੱਚ ਪੈਸੇ ਲਗਾਉਂਦੇ ਹੋ ਤਾਂ ਓਵਰ ਦਾ ਟਰੈਕ ਰੈਕਡ ਆਫ 10 20 25 30 ਸਾਲ ਦਾ ਵੀ 10 ਸਾਲਾਂ 'ਚ ਇੰਨਾ ਐਵਰੇਜ ਕਰਦੇ ਆ, 5 ਸਾਲ 'ਚ ਇੰਨੀ ਗਰੋਥ ਹੁੰਦੀ ਹੈ, ਕਾਈਂਡ ਆਫ ਮੋਰ ਔਰ ਲੈਸ ਯੂ ਹੈਵ ਸਮ ਨੰਬਰਸ ਇਨ ਮਾਈਂਡ। ਪੌਲ ਜੀ ਜਿਹੜਾ ਮਿਊਚੁਅਲ ਫੰਡ ਦਾ ਨਾ ਇਹ ਵੀ ਇੱਕ ਰੂਲ ਹੀ ਆ, ਤੁਸੀਂ ਕਹਿੰਦੇ exponentially, there is no such thing which is go exponentially up, there is no such investment, there is no, मैं 10 ਵਾਰੀ ਕਹਿ ਦੂੰਗਾ, there is no investment that goes up all the time, ਮਤਲਬ ਇਹ ਨਹੀਂ ਹੈ ਕਿ there is 6 ਮਹੀਨੇ 'ਚ ਤੁਹਾਡੇ ਲੱਖ 2 ਲੱਖ ਬਣ ਜਾਣ, 10 ਸਾਲ 'ਚ ਭਾਵੇਂ ਹੋ ਜਾਣ। ਨਹੀਂ, ਪਰ ਮੈਂ ਹਮੇਸ਼ਾ ਕਹਿੰਦਾ ਕਿ ਹਰ ਚੀਜ਼ ਜਿਹੜੀ ਅਪ ਐਂਡ ਡਾਊਨ ਰਹਿੰਦੀ ਆ। ਤੁਹਾਡੀ ਹੈਲਥ ਜਿੰਨੇ ਸਾਲ ਤੁਸੀਂ ਜੀਣਾ ਆ ਜਨਮ ਤੋਂ ਲੈ ਕੇ ਮਰਨ ਤੱਕ, ਹਰ ਵਾਰੀ ਹੈਲਥ ਇੱਕਦਮ ਆਪਣੀ ਰਹਿਣੀ, ਵਿੱਚ ਕਦੀ ਨਾ ਕਦੀ ਬਿਮਾਰ ਹੋਣਾ ਆ। ਵੈਰੀ ਰਾਈਟ। ਉਹ ਜਿਹੜਾ ਬਿਮਾਰ ਹੋਣਾ ਆ, ਦੈਟਸ ਡਿਪ ਇਨ ਦਾ ਇਨਵੈਸਟਮੈਂਟ। ਇਕਨੋਮੀ ਬਿਮਾਰ ਹੋ ਗਈ, ਮੈਂ ਯੂਜ਼ ਕਰਦਾ ਵਰਡ ਇਕਨੋਮੀ ਬਿਮਾਰ ਹੋਈ ਹੋ ਪਈ ਗਈ, ਬਿਮਾਰ ਹੀ ਹੈ ਜੀ ਅੱਜ ਕੱਲ, ਬਿਮਾਰ ਹੈ ਨਾ ਅੱਜ ਕੱਲ। ਅੱਛਾ, ਹੁਣ ਜਿਹੜੀ ਉਹ ਬਿਮਾਰ ਹੈ ਉਹ ਤੁਸੀਂ ਕਿੱਦਾਂ ਕਹੋਗੇ ਕਿ ਮੇਰਾ ਫੰਡ ਵੱਧ ਜਾਊਗਾ? ਪਰ ਦੂਸਰੀ ਇੱਕ ਹੋਰ ਚੀਜ਼ ਹੈ ਜਿਹੜੀ ਕੰਸਿਸਟੈਂਸੀ ਆ, ਇਫ ਯੂ ਲੀਵ ਦ ਮਨੀ, ਲੀਵ ਇਟ ਇਨ for at least minimum 10 years, minimum 10 years. Acha. Then there is a good chance, more than 60-70% of the chance you will make a good return. Acha. ਇਸ ਕਰਕੇ ਜਿਹੜੀ persistency ਆ ਔਰ ਜਿਹੜੀ ਹੈਗੀ ਆ ਪੈਸੇ ਰੱਖਣ ਦੀ, ਹੁਣ ਮੈਂ ਕਹਿੰਦਾ ਆ ਤੁਸੀਂ ਮਕਾਨ ਵੇਚਦੇ ਆ ਜੀ, ਹੁਣ ਤੁਸੀਂ, ਮੈਂ ਤੁਹਾਨੂੰ ਐਗਜ਼ਾਮਪਲ ਲਵਾਂਗਾ ਐਜ਼ ਐਨ ਐਗਜ਼ਾਮਪਲ, ਤੁਹਾਡੇ ਕੋਲ ਇੱਕ ਮਕਾਨ ਆ, ਵੈਲਿਊ ਵਧੂਗੀ, ਕਿੰਨੇ ਮਕਾਨਾਂ ਦੀ ਵਧੂਗੀ? ਤੁਹਾਡੀ ਇੱਕ ਦੀ ਵਧੂਗੀ ਨਾ। ਹਾਂਜੀ, ਤੁਹਾਡੇ ਕੋਲ ਇੱਕੋ ਹੀ ਆ ਨਾ ਜੀ। ਮੈਂ ਤੁਹਾਡੀ ਗੱਲ ਕਰ ਰਿਹਾ ਇਸ ਐਨ ਐਗਜ਼ਾਮਪਲ ਪੌਲ ਜੀ। ਜੀ ਜੀ। ਤੁਸੀਂ ਹੁਣ 3 ਮਕਾਨ ਹੋਰ ਲੈ ਲਏ ਆ, ਤੁਹਾਡੇ ਕੋਲ ਕਿੰਨੇ ਮਕਾਨ ਹੋ ਗਏ? 4। ਕਿਸੇ ਦੀ ਵਿੱਚੋਂ ਪ੍ਰਾਈਸ ਘਟ ਵੀ ਸਕਦੀ ਆ, ਸਾਰਿਆਂ ਦੀ ਚੌਹਾਂ ਦੀ ਤਾਂ ਨਹੀਂ ਘਟਣੀ ਨਾ। ਅੱਛਾ, ਲੇਕਿਨ ਓਵਰਆਲ ਜਿਹੜੇ ਪ੍ਰਾਈਸ ਵਧੂਗੀ ਉਹ 4 ਯੂਨਿਟ ਦੇ ਵਿੱਚੋਂ 2 ਦੀ 3 ਦੀ ਵੱਧ ਜਾਊਗੀ। ਓਵਰਆਲ ਤੁਹਾਨੂੰ ਕੀ ਹੋਇਆ? ਗਰੋਥ ਹੋਈ। ਜੇ 2 ਦੀ ਘਟ ਗਈ 2 ਦੀ ਵੱਧ ਗਈ ਤਾਂ ਵੀ 50-50 ਹੋ ਗਿਆ। ਜੀ ਜੀ ਜੀ, ਵੈਰੀ ਰਾਈਟ। ਅੱਛਾ, ਦੂਸਰੀ ਗੱਲ ਕੀ ਆ ਕਿ ਜਿਹੜੇ ਤੁਹਾਡਾ ਮਕਾਨ ਦੀ ਕੀਮਤ ਘਟੀ ਆ, ਕੀ ਤੁਹਾਡੀ ਉਹ ਕੀਮਤ ਘਟੀ ਆ ਐਕਚੁਅਲੀ? ਨਹੀਂ, ਮੈਂ ਪੁੱਛਦਾ ਤੁਹਾਨੂੰ, ਕੀ ਤੁਹਾਡੀ ਉਹ ਕੀਮਤ ਘਟੀ ਆ ਤੁਹਾਡਾ ਮਕਾਨ ਦੀ? ਨਹੀਂ, ਮਕਾਨ ਦੀ ਕੀਮਤ ਘਟੀ ਆ, ਜਦ ਤੱਕ ਮੈਂ ਵੇਚਦਾ ਨਹੀਂਗਾ ਫਿਰ ਤਾਂ ਘਟੀ ਆ, ਨਹੀਂ ਘਟੀ, ਜੇ ਮੈਂ ਵੇਚਦਾ ਫਿਰ ਘਟੀ ਆ। ਨਹੀਂ, ਘਟੂਗੀ ਉਸ ਵੇਲੇ ਜਿਹੜੇ ਤੁਸੀਂ ਵੇਚੋਗੇ ਕਿਸ ਚੀਜ਼। ਉਹੀ ਮੈਂ ਗੱਲ, ਜਦ ਤੱਕ ਵੇਚਦਾ ਨਹੀਂਗਾ ਕੁਝ ਨਹੀਂ ਫਰਕ ਪੈਂਦਾ, ਭਾਵੇਂ ਜੋ ਮਰਜ਼ੀ ਉੱਤੇ ਨੀਚੇ ਹੋਈ ਜਾਏ। ਤੁਸੀਂ ਕੋਈ ਫੰਡ ਹੈ ਜਿਹੜੇ ਵੇਚਦੇ ਨਹੀਂਗੇ, ਪ੍ਰਾਈਸ ਘਟਦੀ ਆ, ਪੇਪਰਾਂ 'ਚ ਘਟਦੀ ਆ, ਇਟ ਡਸਨਟ ਮੇਕ ਐਨੀ ਇਫੈਕਟ। ਲੋਕੀ ਕੀ ਘਬਰਾ ਜਾਂਦੇ ਆ। ਬਟ ਇਹੀ ਆ ਕਿ ਜਿਹਲੇ ਤੁਸੀਂ ਹਮੇਸ਼ਾ ਕਹਿੰਦੇ, ਹਰ ਰੀਅਲ ਏਸਟੇਟ ਕਹਿੰਦਾ ਆ, ਮੈਂ ਵੀ ਕਹਿੰਦਾ ਆ, ਬਾਈ ਲੋ ਸੈਲ ਹਾਈ ਜੀ। ਇਹ ਕਹਿੰਦੇ ਆ ਨਾ, ਸਾਰੇ ਕਹਿੰਦੇ ਆ। ਆਪਾਂ ਕਰਦੇ ਕੀ ਆ, ਮਾੜਾ ਜਿਹਾ ਹਲਚਲ ਹੋਈ, ਵੇਚ ਦਿਓ, ਕਰ ਦਿਓ, ਛੱਡ ਦਿਓ, ਉਹਨੂੰ ਕੱਢ ਦਿਓ, ਆਈ ਕੈਂਟ ਅਫੋਰਡ ਇਟ। ਬਿਲਕੁਲ ਸਹੀ ਗੱਲ। ਸਾਡੇ ਕੋਲ ਇਨਵੈਸਟਮੈਂਟ ਆ, ਪ੍ਰਾਈਸ ਡਾਊਨ ਹੋ ਗਈ, ਕਹਿੰਦੇ ਵੀ ਯਾਰ ਤੇਰੀ ਪ੍ਰਾਈਸ ਡਾਊਨ ਹੋ ਗਈ ਤਾਂ ਤੈਨੂੰ ਲੋੜ ਤਾਂ ਹੈ ਨਹੀਂ, ਪੈਸੇ ਪੈ ਰਹਿੰਦੇ। ਨਹੀਂ, ਵੇਚ ਦਿਓ। ਹੁਣ ਜਿਹੜੇ ਤੁਹਾਡੇ ਯੂਨਿਟਸ ਆ ਉਹ ਤਾਂ ਘਟ ਕੇ ਨਾ ਘਟੇ, ਤੁਸੀਂ ਵੇਚੋਗੇ ਤਾਂ। ਮੁੱਦਾ ਇਹ ਹੈ ਚੌਹਾਨ ਸਾਹਿਬ ਕਿ ਜਿਸ ਟਾਈਮ ਤੇ ਉਹ ਸਟਾਕ ਹੋਲਡ ਕਰਨੇ ਹੁੰਦੇ ਆ, ਉਸ ਟਾਈਮ ਤੇ ਜਿਹੜਾ ਮਾੜਾ ਧੀੜਾ ਬੰਦਾ ਉਹ ਘਬਰਾ ਜਾਂਦਾ। ਉਹ ਕਹਿੰਦਾ ਕਿ ਇਸ ਤੋਂ ਪਹਿਲਾਂ ਕਿ ਮੈਂ 25% ਜਾਂ 30% 40% ਲੂਜ਼ ਕਰ ਲਵਾਂ, ਯਾਰਾ ਇਹਨੂੰ ਫਟਾਫਟ ਰੈਪ ਅਪ ਕਰ ਦਿਓ, ਜਿੰਨਾ ਖਰਚਾ ਘਾਟਾ ਪੈ ਗਿਆ ਬਚਾ ਲਓ। ਉਹਨਾਂ ਨੂੰ ਬੇਸਿਕ ਨੌਲੇਜ ਹੀ ਨਹੀਂ ਹੈਗੀ ਕਿ ਇਹ ਸਟਾਕ ਮਾਰਕੀਟ ਕਿੱਦਾਂ ਆਪਰੇਟ ਕਰਦੀ ਹੈ ਅਤੇ ਇਹਦੇ 'ਚ ਤੁਸੀਂ ਬਿਹੇਵ ਕਿੱਦਾਂ ਕਰਨਾ, ਜਿਹਨੂੰ ਅਸੀਂ ਕਹਿ ਲਈਏ ਕਿ ਐਟੀਕੇਟਸ ਆਫ ਇਨਵੈਸਟਿੰਗ। ਜੇ ਲੋਕਾਂ ਨੂੰ ਆਪਾਂ ਐਟੀਕੇਟਸ ਆਫ ਇਨਵੈਸਟਿੰਗ ਸਮਝਾ ਦਈਏ, ਭਾਈ ਥੋੜ੍ਹਾ ਜਿਹਾ ਹੌਸਲਾ ਰੱਖ, ਇੰਨੀ ਜਲਦੀ ਨਾ ਟੁੱਟ ਜਾ, ਠੀਕ ਹੈ, ਇਹ ਟਾਈਮ ਆਉਣ ਨਾਲ ਫਰਕ ਪੈ ਜਾਊਗਾ। ਪਰ ਮੇਰੇ ਖਿਆਲ ਜ਼ਿਆਦਾਤਰ ਫਾਈਨੈਂਸ਼ੀਅਲ ਐਡਵਾਈਜ਼ਰ ਉਸ ਚੱਕਰ 'ਚ ਪੈਂਦੇ ਨੇਗੇ। ਉਹਦੀ ਵਜ੍ਹਾ ਇਹ ਹੈ ਕਿ ਖੁਦਾ ਨਾ ਖਾਸਤਾ ਕੱਲ੍ਹ ਹੋਰ ਨੁਕਸਾਨ ਹੋ ਜਾਏ ਤੇ ਉਹਨੇ ਤੁਹਾਨੂੰ ਖਿੱਚੀ ਫਿਰਨਾ।
ਪੌਲ ਜੀ ਪਹਿਲੀ ਗੱਲ ਤੇ ਇਹ ਹੈ, ਮੈਂ ਤੁਹਾਨੂੰ ਦੱਸਦਾ ਇਸ ਮੇਰੇ ਵੀ ਜਿਹੜੀ ਐਕਸਪੀਰੀਅੰਸ ਹੈ ਤੁਹਾਡੇ 'ਚ ਵੀ ਸ਼ੋਰ ਹੋਏਗੀ। ਜੀ ਉਹ ਤੁਹਾਨੂੰ ਪੁੱਛਦੇ ਹੀ ਨਹੀਂ ਗੱਲ, ਉਹ ਆਪਣੇ ਦੋਸਤਾਂ ਦੀ ਗੱਲ ਮੰਨ ਕੇ ਜਾਂ ਕਿਸੇ ਰਿਲੇਟਿਵ ਦੀ ਗੱਲ ਮੰਨ ਕੇ ਤੁਹਾਨੂੰ ਕਹਿੰਦੇ ਮੈਂ ਆਹੀ ਕਰਨਾ ਆ। ਇਹਦੇ ਬਾਰੇ ਮੈਂ ਤੁਹਾਡੇ ਨਾਲ ਗੱਲ ਹੁਣ ਕਰੂੰਗਾ ਬ੍ਰੇਕ ਤੋਂ ਬਾਅਦ। ਮੈਨੂੰ ਤੁਸੀਂ ਇੱਕ ਬੜੀ ਚੰਗੀ ਗੱਲ ਯਾਦ ਕਰਾ ਦਿੱਤੀ ਹੈ। ਜਦੋਂ ਅਸੀਂ ਕਿਧਰੇ ਮਕਾਨ ਦੀ ਕੀਮਤ ਦੀ ਡਿਸਕਸ਼ਨ ਕਰਦੇ ਹਾਂ ਤੇ ਉਦੋਂ ਸਾਨੂੰ ਕੀ ਸੁਣਨ ਨੂੰ ਪੈਂਦਾ, ਆਈ ਵਿਲ ਟਾਕ ਅਬਾਊਟ ਦੈਟ। ਇਹ ਛੋਟੀ ਜਿਹੀ ਬ੍ਰੇਕ ਲੈ ਕੇ ਮੁੜਦੇ ਹਾਂ। Are you thinking of selling your home? You are covered. From my experience of 14 plus years in the real estate industry, this is what I have come to know. There are three major concerns that any home seller would want their realtor to answer. Number one, how much is their home worth? Number two, how long will it take to sell their house? And number three, what will the agent do to make it sell? I have answers to all these questions. To schedule your one-on-one appointment, call me at 647-424-0358. Once again, Paul Cheema, broker with Remax Prime Properties. My phone number to call is 647-424-0358. Call me now and get moving. Are you thinking of a career change or adding another one to your portfolio? Well, you are thinking right. Call Sarabjit Luddar at 416-879-3039 from Beyond Care Insurance Solutions. She also deals in life, long-term, travel, critical illness, disability insurance. Give her a call today at 416-879-3039. This is what we can tell you. She will always give you the right advice and help you find out if being an insurance advisor is your piece of cake. Are you looking for a reliable legal office that can handle your closing in the most effective manner? If yes, please get in touch with Rakesh Joshi at 416-213-8600. Joshi Law Office provides all the legal advices about real estate law, business law, immigration laws, notarization and affidavits, wills and trust. Give them a call today. ਜੇ ਤੁਸੀਂ ਬ੍ਰਿਟਿਸ਼ ਕੋਲੰਬੀਆ ਵਿੱਚ ਕੋਈ ਪ੍ਰਾਪਰਟੀ ਖਰੀਦਣੀ ਜਾਂ ਵੇਚਣੀ ਹੋਵੇ ਤਾਂ ਅੱਜ ਹੀ ਇੱਕ ਭਰੋਸੇਯੋਗ ਨਾਮ ਅੰਮ੍ਰਿਤਪਾਲ ਸੁਰਾ ਨੂੰ 778-999-1531 ਤੇ ਸੰਪਰਕ ਕਰੋ। ਉਹ ਐਬਟਸਫੋਰਡ, ਸਰੀ, ਕੋਕਿਟਲਮ, ਰਿਚਮੰਡ ਜਾਂ ਹੋਰ ਲਾਗਦੇ ਸ਼ਹਿਰਾਂ ਵਿੱਚ ਸੇਵਾਵਾਂ ਪ੍ਰਦਾਨ ਕਰਦੇ ਹਨ। ਇੱਕੋ ਇੱਕ ਭਰੋਸੇਯੋਗ ਨਾਮ ਅੰਮ੍ਰਿਤਪਾਲ ਸੁਰਾ 778-999-1531। PC24 RETV ਤੁਹਾਡਾ ਮੁੜ ਤੋਂ ਸਵਾਗਤ ਹੈ ਜੀ। ਅਸੀਂ ਹਮੇਸ਼ਾ ਹੀ ਤੁਹਾਡੇ ਨਾਲ ਇੱਕ ਛੋਟਾ ਜਿਹਾ ਸਨਿਪਟ ਸ਼ੇਅਰ ਕਰਦੇ ਹਾਂ। ਅਸੀਂ ਮਦਨ ਚੌਹਾਨ ਜੀ ਨੂੰ ਵਾਪਸ ਹੁਣੇ ਸਟੇਜ ਤੇ ਲੈ ਕੇ ਆਵਾਂਗੇ ਤੇ ਉਹ ਜਿਹੜੀ ਸਾਡੀ ਜਾਣਕਾਰੀ ਆ ਉਹ ਅੱਜ ਦੀ ਇਸ ਵਕਤ ਤੱਕ, ਜਿਹੜਾ ਕਿ ਇਸ ਵਕਤ 7:05 ਦਾ ਟਾਈਮ ਹੋਇਆ, ਅੱਜ ਦੇ ਦਿਨ ਮਾਰਕੀਟ ਜਿਹੜੀ ਆ ਹਾਊਸਿੰਗ ਮਾਰਕੀਟ ਟੋਰਾਂਟੋ ਰੀਜਨਲ ਰਜਿਸਟਰ ਬੋਰਡ ਦੇ ਡਾਟਾ ਦੇ ਹਿਸਾਬ ਨਾਲ ਤੇ ਇਨਫੋਰਮੇਸ਼ਨ ਟੈਕਨੀਕਲ ਸਿਸਟਮ ਦੇ ਹਿਸਾਬ ਨਾਲ ਕਿੱਧਰ ਨੂੰ ਘੁੰਮੀ ਹੈ ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗੇ। ਜੇ ਤੁਸੀਂ ਸਕਰੀਨ ਦੇ ਉੱਤੇ ਆਪਣੇ ਤੇ ਥੋੜ੍ਹੀ ਜਿਹੀ ਨਜ਼ਰ ਮਾਰੋਗੇ ਤੇ ਇਹ ਡਾਟਾ ਅਸੀਂ ਜਿਹੜਾ ਤੁਹਾਡੇ ਸਾਹਮਣੇ ਜਿਹੜਾ ਪੇਸ਼ ਕਰ ਰਹੇ ਇਸ ਵਕਤ, ਇਹ ਹੈਗਾ ਇਨਫੋਰਮੇਸ਼ਨ ਟੈਕਨੀਕਲ ਸਿਸਟਮਸ ਆਫ ontario ITSO ਸਿਸਟਮ ਦਾ। ਇਹਦੇ ਅੰਦਰ ਦੇਖਣ ਨੂੰ ਇਹ ਤੁਹਾਨੂੰ ਇਹ ਮਿਲੂਗਾ ਕਿ ਨਵੀਆਂ ਲਿਸਟਿੰਗਾਂ ਅੱਜ 302 ਆਈਆਂ ਜੀ। 21 ਲਿਸਟਿੰਗਾਂ ਜਿਹੜੀਆਂ ਉਹ ਵਾਪਸ ਮਾਰਕੀਟ ਤੇ ਆ ਗਈਆਂ। ਵਾਪਸ ਆਉਣ ਦੀਆਂ ਵਜ੍ਹਾ ਇਹ ਹੁੰਦੀ ਹੈ ਕਿ ਸੇਲ ਸਿਰੇ ਨਹੀਂ ਲੱਗੀ, ਕਲੋਜ਼ਿੰਗ ਨਹੀਂ ਹੋ ਸਕੀ ਪ੍ਰਾਪਰਟੀ ਦੀ, ਐਂਡ ਇਟ ਕੇਮ ਬੈਕ। ਜੇ ਅਸੀਂ ਉਹਦਾ ਡਾਟਾ ਥੋੜ੍ਹਾ ਜਿਹਾ ਖੋਲ੍ਹਣ ਦੀ ਕੋਸ਼ਿਸ਼, ਮੇਰੇ ਕੋਲ 21 ਤੋਂ 30 ਹੋ ਗਈਆਂ ਜਿੰਨੀ ਦੇਰ ਦੇ ਵਿੱਚ ਡਾਟਾ ਪ੍ਰਿੰਟ ਕਰਦੇ ਕਰਦੇ, ਤੇ ਅਸੀਂ ਦੇਖ ਰਹੇ ਹਾਂ ਕਿ ਜ਼ਿਆਦਾਤਰ ਜਿਹੜੀਆਂ ਕੰਡੀਸ਼ਨਲ ਸੋਲਡ ਸੀਗੀਆਂ ਉਹ ਮੁੜ ਕੇ ਵਾਪਸ ਆ ਗਈਆਂ। ਉਹਨਾਂ ਦੀਆਂ ਕੰਡੀਸ਼ਨਾਂ ਪੂਰੀਆਂ ਨਹੀਂ ਹੋ ਸਕੀਆਂ ਤੇ ਇਹ ਆਪਣੇ ਇੱਧਰਲੇ ਪਾਸੇ ਦੀ ਨਹੀਂ ਗਈਆਂ, ਟੋਰਾਂਟੋ ਦੀ ਨਹੀਂ ਗਈਆਂ। ਜੇ ਮੈਂ ਤੁਹਾਨੂੰ ਮਿਊਨਿਸਪੈਲਿਟੀ ਦੱਸਾਂ ਕਿੱਧਰ ਦੇ ਨੇ ਇਹ ਜਿਹੜੀਆਂ ਵਾਪਸ ਆਈਆਂ,
ਨਾਇਗਰਾ ਫਾਲ ਦੇ ਵਿੱਚ ਇੱਕ ਵਾਪਸ ਆਈ ਕੰਡੀਸ਼ਨ ਇਸ ਸੋਡ ਤੋਂ। ਫਿਰ ਲੰਡਨ ਟੋਰਾਂਟੋ ਵਿੱਚ ਵੀ ਇੱਕ ਹੈਗੀ ਆ ਜਿਹੜੀ ਕਿ ਮਿਲੀਅਨ 1.1 ਮਿਲੀਅਨ ਦੇ ਆਸ-ਪਾਸ ਉਹਦੀ ਕੀਮਤ ਸੀਗੀ, ਉਹ ਵਾਪਸ ਮੁੜ ਆਈ ਆ। ਇੱਦਾਂ ਹੀ ਵਸਾਗਾ ਵਿੱਚ, ਕਿੰਗਸਟਨ, ਐਨਕਾਸਟਰ, ਹੈਨੋਵਰ, ਬਰੁਜ਼ਲ, ਥੋਰੋਲਡ, ਬਰੈਂਪਟਨ ਦੇ ਵਿੱਚ ਵੀ ਇੱਕ ਨਹੀਂ, ਉਹ ਹੈ ਨਹੀਂ ਗੀ ਐਕਚੁਅਲੀ, ਉਹ ਪ੍ਰਾਈਸ ਚੇਂਜ ਹੀ ਹੈ, ਗਲਤ ਕੈਟਾਗਰਾਈਜ਼ ਹੋਈ ਆ। ਸੋ ਸੋਲਡ ਹੋ ਗਈ ਸੀਗੀ, ਵਾਪਸ ਮਾਰਕੀਟ 'ਚ ਆ ਗਈ ਆ। ਸੌਰੀ ਸਸਪੈਂਡਡ ਸੀਗੀ, ਵਾਪਸ ਆ ਗਈ ਹੈ ਮਾਰਕੀਟ 'ਚ। ਸਸਪੈਂਡਡ ਆ ਜਾਂਦੇ ਵਾਪਸ, ਦੈਟਸ ਓਕੇ, ਨਾਰਮਲ ਆ। ਗਲਫ, ਲੰਡਨ, ਹੈਮਿਲਟਨ। ਸੋ ਜੇ ਤੁਸੀਂ ਸੋਚੋਗੇ ਬਰੈਂਪਟਨ ਮਿਸੀਸਾਗਾ 'ਚ ਹੋਊਗਾ, ਇਟਸ ਵੈਰੀ ਰੇਅਰ ਕਿ ਇੱਦਾਂ ਦੀਆਂ ਸਾਨੂੰ ਇੱਦਾਂ ਦੇ ਹਾਲਾਤ ਦਿਖਣ ਕਿ ਵਿਕ ਕੇ ਵਾਪਸ ਆਈ ਹੈ। ਮੋਸਟਲੀ ਇਹ ਦੂਰ ਦਰਾਡੇ ਦੇ ਮਿਊਨਿਸਪੈਲਿਟੀ ਨੇ। ਫਿਰ 140 ਜਿਹੜੇ ਮਕਾਨ ਆ ਉਹ ਵਿਕ ਗਏ ਆ, ਸਿਰਫ ਵੇਟ ਹੋ ਰਹੀ ਹੈ ਕਲੋਜ਼ਿੰਗ ਦੀ, ਜਦੋਂ ਲਾਇਰ ਨੇ ਟਰਾਂਸਫਰ ਕਰਨੀ ਹੈ ਓਨਰਸ਼ਿਪ। ਕੰਡੀਸ਼ਨਲੀ 136 ਮਕਾਨ ਸੈੱਲ ਹੋ ਚੁੱਕੇ ਆ ਅਤੇ 54 ਨੇ ਕੀਮਤਾਂ ਡਿੱਗੀਆਂ ਨੇ, ਜਦ ਕਿ 2 ਨੇ ਕੀਮਤਾਂ ਜਿਹੜੀਆਂ ਉਹ ਉੱਪਰ ਕੀਤੀਆਂ। ਅਤੇ ਅਸੀਂ ਹਮੇਸ਼ਾ ਹੀ ਇਹ ਕਹਿੰਦੇ ਹਾਂ ਕਿ ਇਹਨਾਂ ਬੰਦਿਆਂ ਨੂੰ ਜ਼ਰੂਰ ਸਪੋਰਟ ਕਰਿਆ ਕਰੋ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਜਿਹੜੀ ਚੀਜ਼ ਘੱਟ ਤੇ ਨਹੀਂ ਵਿਕੀ, ਉਹ ਵੱਧ ਤੇ ਸ਼ਾਇਦ ਵਿਕ ਜਾਏਗੀ। ਇਸ ਵਕਤ ਮੇਰੇ ਕੋਲ ਜਿਹੜਾ ਪ੍ਰਾਈਜ਼ ਇਨਕਰੀਜ਼ ਆ ਉਹ 2 ਤੋਂ ਵੱਧ ਕੇ 7 ਹੋ ਗਿਆ ਜੀ। ਇੰਨੀ ਦੇਰ ਦੇ ਵਿੱਚ ਕੁਝ ਹੋਰ ਲਿਸਟਿੰਗਾਂ ਅਪਗ੍ਰੇਡ ਹੋ ਗਈਆਂ। ਅਤੇ ਪ੍ਰਾਈਜ਼ ਕਿੱਦਾਂ ਚੇਂਜ ਹੋਏ ਹੈ, ਇਹ ਸਿਟੀਜ਼ ਨੇ ਸਟੀਵਨਸਵੀਲ, ਟੈਲਬੋਟਵੀਲ, ਥੋਰੋਡ, ਮਿਸੀਸਾਗਾ 'ਚ ਇੱਕ ਹੈਗੀ ਆ, ਟੋਰਾਂਟੋ, ਕਿਚਨਰ, ਰੌਕਵੁੱਡ 'ਚ ਹੈਗੀ ਆ। ਉਹ ਜ਼ਿਆਦਾਤਰ 15-15, 20-20 ਹਜ਼ਾਰ ਜਿਹੜੇ ਇਹਨਾਂ ਨੇ ਕੀਮਤਾਂ ਉੱਪਰ ਚੱਕੀਆਂ ਨੇ। ਐਂਡ ਆਈ ਨੈਵਰ ਅੰਡਰਸਟੂਡ ਕਿ ਵਾਈ ਪੀਪਲ ਡੂ ਦੈਟ। ਸੋ 9 ਸਸਪੈਂਡ ਹੋਈਆਂ ਜੀ, 30 ਐਕਸਪਾਇਰਡ ਹੋਈਆਂ, 78 ਲਿਸਟਿੰਗਾਂ ਜਿਹੜੀਆਂ ਉਹ ਵਿਕ ਨਹੀਂ ਸਕੀਆਂ, ਮਾਰਕੀਟ 'ਚ ਬਾਹਰ ਕੱਢ ਲਿੱਤੀਆਂ ਗਈਆਂ। ਅਤੇ ਚੱਲੀਏ ਆਪਾਂ ਟੋਰਾਂਟੋ ਰੀਜਨਲ ਰਜਿਸਟਰ ਬੋਰਡ ਦੇ ਡਾਟਾ ਉੱਤੇ, ਜਿਹੜਾ ਤੁਹਾਡੀ ਸਕਰੀਨ 'ਤੇ ਹੈਗਾ। ਇਹਦੇ ਹਿਸਾਬ ਨਾਲ 419 ਮਕਾਨ ਵਿਕੇ ਹੈ ਜੀ, ਬਹੁਤ ਐਕਟਿਵ ਹੈ। ਗ੍ਰੇਟਰ ਟੋਰਾਂਟੋ ਏਰੀਆ ਬੜਾ ਐਕਟਿਵ ਏਰੀਆ ਜੀ। ਹਾਲਾਂਕਿ ਇਟਸੋ ਦੇ ਅੰਡਰ 19 ਬੋਰਡ ਐਸੋਸੀਏਸ਼ਨ ਆਉਂਦੀਆਂ ਨੇ, ਪਰ ਟੋਰਾਂਟੋ ਰੀਜਨਲ ਰਜਿਸਟਰਡ ਬੋਰਡ ਕਿਉਂਕਿ ਬੜਾ ਹੀ ਐਕਟਿਵ ਹੈ, ਇੱਥੇ ਲੋਕ ਬੜਾ ਰਹਿਣਾ ਪਸੰਦ ਕਰਦੇ ਆ ਨੇੜੇ ਤੇੜੇ GTA ਦੇ ਵਿੱਚ, ਜਾਂ ਆਲੇ ਦੁਆਲੇ ਜਿਹੜੇ ਰੀਜਨ ਹੈਗੇ, ਜਿਵੇਂ ਤੁਹਾਡਾ ਡੁਰਮ ਹੋ ਗਿਆ, ਹਾਲਟਨ ਹਿਲਸ ਹੋ ਗਿਆ, ਠੀਕ ਹੈ ਜੀ, ਉੱਪਰ ਤੁਹਾਡਾ ਵਸਾਗਾ ਬੀਚ ਤੱਕ ਜਿਹੜਾ ਵੀ ਏਰੀਆ ਆਉਂਦਾ, ਬਰੂਸ ਕਾਊਂਟੀ, ਕੁਛ ਇੱਦਾਂ ਕਰਕੇ। ਸੋ ਉੱਥੇ 419 ਮਕਾਨ ਜਿਹੜੇ ਆ ਉਹ ਨਵੀਆਂ ਲਿਸਟਿੰਗਾਂ ਆਈਆਂ ਜੀ। 53 ਜਿਹੜੀਆਂ ਨੇ ਉਹਨਾਂ ਨੇ ਪ੍ਰਾਈਜ਼ ਘਟਾਏ ਆ, 12 ਨੇ ਪ੍ਰਾਈਜ਼ ਉੱਪਰ ਕੀਤੇ ਆ। 118 ਕੰਡੀਸ਼ਨਲੀ ਮਕਾਨ ਵਿਕ ਚੁੱਕੇ ਆ ਅਤੇ 12 ਮਕਾਨ ਜਿਹੜੇ ਆ ਵਿਦ ਐਸਕੇਪ ਕਲੌਜ਼ ਜਿਹੜੇ ਆ ਵਿਕੇ ਆ। ਦਿਸ ਇਜ਼ ਫਿਨੋਮੀਨਲ। ਅਤੇ ਲਿਸਟਿੰਗ ਜਿਹੜੀ ਆ ਸੋਡ 210 ਨੇ, ਇਹ ਉਹ ਲਿਸਟਿੰਗ ਨੇ ਜਿਹਨੂੰ ਅਸੀਂ ਪੈਂਡਿੰਗ ਕਹਿੰਦੇ ਆ ਇਟਸੋ ਸਿਸਟਮ ਦੇ ਅੰਡਰ। ਸਿਰਫ ਕਲੋਜ਼ਿੰਗ ਦਾ ਇੰਤਜ਼ਾਰ ਹੋ ਰਿਹਾ ਅਤੇ 21 ਲਿਸਟਿੰਗਾਂ ਜਿਹੜੀਆਂ ਸਸਪੈਂਡ ਕਰ ਦਿੱਤੀਆਂ ਗਈਆਂ ਅਤੇ 31 ਮਕਾਨ ਜਿਹੜੇ ਆ ਉਹ ਵਿਕ ਨਹੀਂ ਸਕੇ। ਸੋ ਇਹ ਅੱਜ ਦਾ ਜਿਹੜਾ ਕਿ 25 ਜਨਵਰੀ ਦਾ ਡੇਟਾ ਐਜ਼ ਔਨ ਅਰਾਊਂਡ 7:05, ਪਰ ਇਹ ਚੇਂਜ ਹੁੰਦਾ ਰਹਿਣਾ, ਰਾਤ ਤੱਕ ਇਹਨੇ ਸ਼ਾਇਦ ਕੁਛ ਦਾ ਕੁਛ ਬਣ ਜਾਣਾ। ਸੋ ਇਹ ਡੇਟਾ ਅਸੀਂ ਟੋਰਾਂਟੋ ਰੀਜਨਲ ਰਜਿਸਟਰਡ ਬੋਰਡ ਦੇ ਹਵਾਲੇ ਨਾਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਪਰ ਅਸੀਂ ਤੁਹਾਨੂੰ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗੇ ਕਿ ਇਹ ਕਮਸ ਵਿਦ ਅ ਡਿਸਕਲੇਮਰ ਕਿ all the views presented by the guest speakers are their own, presented as is. PC24RETV does not endorse any views of the guest speakers and as such may not be held liable for any damages whatsoever. Further, any data presented is obtained from sources deemed highly reliable. However, no representations and warranty implies as to their accuracy. Please exercise due diligence before basing your decision on the data and information presented. Thank you very much. ਇਹ ਮੇਰਾ ਖਿਆਲ ਸਾਡੇ ਜਿਹੜੇ ਗੈਸਟ ਹੈਗੇ ਆ ਉਹ ਵੀ ਇਸ ਚੀਜ਼ ਦੀ ਗਵਾਹੀ ਦੇਣਗੇ ਕਿ ਡੇਟਾ ਪ੍ਰੈਜ਼ੈਂਟ ਕੀਤਾ ਜਾਂਦਾ ਐਜੂਕੇਟ ਕਰਨ ਲਈ। ਇੰਨੀ ਤੇਜ਼ੀ ਨਾਲ ਇਹ ਡੇਟਾ ਚੇਂਜ ਹੁੰਦਾ ਕਿ ਇਹਦੇ ਬਾਰੇ ਕੋਈ ਗਰੰਟੀ ਲਿੱਤੀ ਹੀ ਨਹੀਂ ਜਾ ਸਕਦੀ। ਸੋ whenever you have to make a decision, always make sure you sit one-on-one with the relevant professional and then do your due diligence. It is really critical. ਚੌਹਾਨ ਸਾਹਿਬ ਵੀ ਡੇਟਾ ਸ਼ੇਅਰ ਕਰਦੇ ਆ, ਪਰ ਜੇ ਤੁਸੀਂ ਕਹੋ ਜੀ ਚੌਹਾਨ ਸਾਹਿਬ ਦੇ ਕਹਿਣ 'ਤੇ ਮੈਂ ਹੁਣ ਫੈਸਲਾ ਲੈ ਲਵਾਂ, ਆਈ ਵੁੱਡ ਸੁਜੈਸਟ ਤੁਸੀਂ ਚੌਹਾਨ ਸਾਹਿਬ ਨੂੰ ਫੋਨ ਕਰੋ 4166243210 ਉੱਤੇ ਅਤੇ ਉਹਨਾਂ ਨੂੰ ਕਹੋ ਜੀ ਮੈਨੂੰ ਇਹ ਪਰਟੀਕੂਲਰ ਸਿਨੈਰੀਓ ਆ ਮੇਰਾ ਗੋਲ ਆ, ਦਿਸ ਇਜ਼ ਵਾਟ ਆਈ ਵਾਂਟ ਟੂ ਅਕੰਪਲਿਸ਼ ਅਤੇ ਵਾਟ ਡੂ ਯੂ ਸੁਜੈਸਟ। ਥਿੰਗਸ ਵਿਲ ਬੀ ਵੈਰੀ ਡਿਫਰੈਂਟ, ਕਿਉਂਕਿ ਪਰਸਨਲ ਗੋਲ ਦੇ ਉੱਤੇ ਬਹੁਤ ਜ਼ਿਆਦਾ ਫਰਕ ਪੈ ਜਾਂਦਾ। ਸੋ ਡਾਟਾ ਆਰ ਨੋਟ ਟੂ ਬੀ ਟੇਕਨ ਐਟ ਫੇਸ ਵੈਲਿਊ, ਬਟ ਦੇ ਸ਼ੁੱਡ ਬੀ ਕਸਟਮਾਈਜ਼ਡ ਅਕੋਰਡਿੰਗ ਟੂ ਯੂਰ ਨੀਡਸ। ਕਿਉਂ ਚੌਹਾਨ ਸਾਹਿਬ?
ਯੂ ਆਰ ਐਬਸੋਲੂਟਲੀ ਰਾਈਟ ਪੌਲ ਜੀ, ਕਿ ਜਿਹੜੀ ਆਪਾਂ ਹੁਣ ਗੱਲ ਕਰਦੇ ਹਾਂ ਸਕਰੀਨ ਤੇ, ਇਸ ਜਨੈਰਿਕ, ਵੈਰੀ ਜਨੈਰਿਕ। ਰਾਈਟ, ਇਜ਼ ਵੈਰੀ ਜਨੈਰਿਕ। ਐਂਡ ਇਹ ਕਿਸੇ ਨੂੰ ਕਹਿੰਦੇ ਨਾ ਪੰਜਾਬੀ ਚ ਮਾਂ ਦੀ ਦਾਲ, ਕਿਸੇ ਨੂੰ ਕਬਜੀ ਤੇ ਕਿਸੇ ਨੂੰ ਕਿਸੇ ਦੇ ਬਾਏ, ਸਵਾਦੀ, ਕਿਸੇ ਦੇ ਬਾਦੀ, ਕਿਸੇ ਦੇ ਸਵਾਦੀ। ਏਦਾਂ ਹੀ ਆ, ਕੋਈ ਬਾਦੀਆਂ ਸਵਾਦ ਦੇ, ਜੋ ਵੀ ਆ। ਸਾਡੀ ਗੱਲ ਕਿਸੇ ਨੂੰ ਚੰਗੀ ਲੱਗੇਗੀ, ਕਿਸੇ ਨੂੰ ਨਹੀਂ ਚੰਗੀ ਲੱਗੇਗੀ, ਜੀ ਜੀ। ਰਾਈਟ। ਹੁਣ ਜਿਹੜੀ ਇਨਵੈਸਟਰਾਂ ਦੀ ਗੱਲ ਕਰਦੇ ਸੀ, ਤੁਸੀਂ ਕੀਤੀ ਸੀ, ਮੈਨੂੰ ਵਿੱਚ ਬਾਅਦ ਚ ਯਾਦ ਆ ਰਿਹਾ ਸੀ ਕਿ ਇੱਕ ਐਸੇ ਜਿਹੜਾ ਹੈਗਾ ਆ, ਸਾਡੇ ਏਸ਼ੀਅਨ ਦੇ ਬੱਚੇ ਬਹੁਤ ਘੱਟ ਲੋਕ ਜਿਹੜੇ ਆ ਉਸ ਦੇ ਬਾਰੇ ਜਾਣਦੇ ਆ ਜਾਂ ਉਹਨੂੰ ਫੋਲੋ ਕਰਦੇ ਆ। ਉਹ ਹੈਗਾ ਆ ਸਪਾਊਸਲ RRSP। ਇੱਕ RSP ਤੁਹਾਡੀ ਆਪਣੀ ਆ, ਜੀ ਕਿ ਤੁਸੀਂ ਤੁਹਾਡੀ ਵਾਈਫ ਲਈ ਜਾਂ ਤੁਹਾਡੇ ਜਿਹੜੇ, ਅਗਰ ਵਾਈਫ ਹਾਈ ਅਰਨ ਇਨਕਮ ਦਾ ਆਪਣੇ ਹਸਬੈਂਡ ਲਈ RSP ਕਰਦੀ ਹੈ। ਇਹਦੇ ਮੈਂ ਤੁਹਾਨੂੰ ਬੈਨੀਫਿਟ ਥੋੜੇ ਦੱਸਣੇ ਚਾਹੂੰਗਾ। ਜਿਹੜੇ ਤੁਸੀਂ ਕਹਿੰਦੇ ਪੈਸੇ ਗਰੋ ਕਿੱਦਾਂ ਹੁੰਦੇ ਆ, ਉਹਦੇ ਵਿੱਚ ਇੱਕ ਮੈਂ ਦੱਸ ਦਿੰਦਾ। ਅਗੇਨ ਮੈਂ ਇਹ ਕਹੂੰਗਾ ਕਿ ਜਨੈਰਿਕ ਇਨਫੋਰਮੇਸ਼ਨ ਹੈ, ਇਟਸ ਨਾਟ 100% ਡੇਟਾ ਸਹੀ ਕਰਨਾ। ਜੇ ਕਰਨਾ ਹੋਵੇ ਤਾਂ ਯੂ ਹੈਵ ਟੂ ਸਿਟ ਵਿਦ ਅਸ। ਯੈਸ ਐਬਸੋਲੂਟਲੀ। ਇਹ ਉਸ ਲਈ ਅਪਲਾਈ ਹੁੰਦੀ ਆ ਜਿਹਦੇ 'ਚ ਕਿ ਇੱਕ ਪਰਸਨ ਦੋਵਾਂ ਦੇ ਵਿੱਚੋਂ ਵੈਰੀ ਹਾਈ ਇਨਕਮ ਵਾਲਾ ਆ। ਜੀ ਮੈਂ ਐਗਜ਼ਾਮਪਲ ਦੇ ਤੌਰ ਤੇ ਕਹਾਂ, ਇੱਕ ਬੰਦਾ ਲੱਖ ਕਮਾਉਂਦਾ ਹੈ ਤੇ ਇੱਕ ਬੰਦਾ 20,000 ਕਮਾਉਂਦਾ ਆ। ਇੱਕ ਪਰਸਨ ਦੋਵਾਂ ਵਿੱਚੋਂ, ਹਸਬੈਂਡ ਵਾਈਫ ਦੇ ਵਿੱਚੋਂ, ਇੱਕ ਦੀ ਇਨਕਮ ਹੈਗੀ ਆ 100,000, ਇੱਕ ਦੀ ਹੈਗੀ ਆ 20,000। ਜਿਹੜਾ 100,000 ਵਾਲਾ ਪਰਸਨ ਆ, ਚਾਹੇ ਉਹ ਕੋਈ ਵੀ ਸਪਾਊਸ ਹੈਗੀ, ਹਸਬੈਂਡ ਜਾਂ ਵਾਈਫ, ਅੱਜ ਕੱਲ ਵਾਈਫਸ ਵੀ ਜਿਹੜੀਆਂ ਹੈਗੀਆਂ ਉਹ ਹਸਬੈਂਡ ਨਾਲੋਂ ਜ਼ਿਆਦਾ ਕਮਾਉਂਦੀਆਂ ਆ, ਇਹ 'ਚ ਕੋਈ ਸ਼ੱਕ ਨਹੀਂ, ਵਿਚ ਇਜ਼ ਗੁੱਡ ਥਿੰਗ। ਉਹ RRSP ਬਾਈ ਕਰੇ ਆਪਣੀ ਸਪਾਊਸ ਦੇ ਨਾਂ ਤੇ, ਜਿੰਨੀ ਵੀ ਕਰਨੀ ਆ, ਜਿੰਨੀ ਉਹਨੂੰ ਅਲਾਉਡ ਆ ਉਹਦੀ ਆਪਣੀ ਲਿਮਿਟ ਦੇ ਮੁਤਾਬਕ। ਮੈਂ ਐਗਜ਼ਾਮਪਲ ਦਊਂਗਾ ਕਿ ਅਗਰ ਆਪਾਂ 10,000 ਦੀ ਗੱਲ ਕਰ ਲਈਏ, ਸਿਰਫ 10,000 ਕਰਨੀ ਆ। ਹੁਣ ਮੈਂ ਤੁਹਾਡੀ ਐਗਜ਼ਾਮਪਲ ਹਾਂ, ਤੁਹਾਡੀ ਇਸ ਕਰਕੇ ਜੇ ਤੁਸੀਂ ਕੁਝ ਕਹੋਗੇ ਤਾਂ ਆਪਾਂ ਦੋਨਾਂ ਦੀ ਆਉਣਾ ਕੇਸ, ਕਿਸੇ ਹੋਰ ਤੇ ਆਉਣਾ ਨਹੀਂ ਆ। ਤੁਹਾਡੀ ਇਨਕਮ ਲੱਖ ਹੈ, ਤੁਹਾਡੀ ਵਾਈਫ ਕੰਮ ਕਰਦੀ ਹੈ, ਥੋੜਾ ਬਹੁਤਾ ਉਹਨਾਂ ਦੀ 20,000 ਹੈ। ਤੁਸੀਂ ਜੇ ਨਹੀਂ ਕਰਾਉਂਗੇ ਇਹ RSP ਇੰਸ਼ੋਰੈਂਸ ਦਾ ਆਪਣੀ ਜਾਂ ਵਾਈਫ ਦੀ, ਤਾਂ ਤੁਹਾਡੇ ਸਿਰਫ ਫੁੱਲ 100,000 ਦੇ ਉੱਤੇ ਟੈਕਸ ਲੱਗਣਾ, ਜੋ ਵੀ ਹੋਏਗਾ। ਠੀਕ ਹੈ ਜੀ। ਤੁਸੀਂ ਇਹਦੇ ਵਿੱਚੋਂ 10,000 ਦੀ ਜਿਹੜੀ RSP ਆ, ਹੁਣ ਮੰਨ ਲਓ ਤੁਸੀਂ 2024 ਦੇ ਵਿੱਚ ਲਈ ਆ। ਹੁਣ ਤੁਹਾਨੂੰ ਜਿਹੜਾ 10,000 ਆ, ਅਗਰ ਤੁਸੀਂ 29 ਫਰਵਰੀ ਤੋਂ ਪਹਿਲਾਂ ਲੈਣੇ ਆ, ਤਾਂ ਤੁਸੀਂ ਇਹ 10,000 ਨੂੰ 2023 ਟੈਕਸ ਲਈ ਯੂਜ਼ ਕਰ ਸਕਦੇ ਆ। ਮੀਨ ਤੁਹਾਡੀ ਜਿਹੜੀ ਇਨਕਮ ਆ ਉਹ 1 ਲੱਖ ਨਹੀਂ ਰਹੇਗੀ, ਉਹਦੇ ਵਿੱਚੋਂ 10,000 ਨਿਕਲ ਕੇ 90,000 ਹੋ ਜਾਏਗੀ। ਤੇ ਯੂ ਆਰ ਪੇਇੰਗ ਟੈਕਸ ਔਨ ਦਾ 90,000। ਹੁਣ ਜਿਹੜਾ ਤੁਸੀਂ ਇਨਕਮ ਟੈਕਸ ਪੇ ਕੀਤਾ ਹੈ 100,000 ਤੇ, ਉਹ ਤੁਹਾਨੂੰ 10,000 ਦਾ ਜਿਹੜਾ ਡਿਫਰੈਂਸ ਹੈ ਉਹ ਵਾਪਸ ਆ ਜਾਏਗਾ ਗਵਰਨਮੈਂਟ ਕੋਲੋਂ। ਹੁਣ ਤੁਸੀਂ, ਮੈਂ ਲੋਨ ਦੀ ਗੱਲ ਨਹੀਂ ਕਰਨੀ, ਮੈਂ ਤੁਹਾਡੀ ਗੱਲ, ਤੁਹਾਡੇ ਕੋਲ 10 ਲੱਖ ਹੈ, 10,000 ਹੈਗਾ, ਤੁਸੀਂ ਪੇ ਕਰਤਾ। ਹੁਣ ਇਹਦੇ ਵਿੱਚ ਇੱਕ ਰੂਲ ਆ ਸਪਾਊਸਲ RSP ਰੂਲ, ਉਹਨੂੰ ਕਹਿੰਦੇ 3 year ਰੂਲ। ਤੁਸੀਂ ਹੁਣ ਅੱਜ 2024 ਚ ਕਰਕੇ 25, 26, 27 3 ਸਾਲ ਆਪਣੀ ਸਪਾਊਸ ਦੀ RSP ਨਹੀਂ ਲੈਣੀ। 28 ਦੇ ਵਿੱਚ ਤੁਸੀਂ ਫੇਰ ਲੈ ਸਕਦੇ ਆ। ਹੁਣ ਮੈਂ ਤੁਹਾਨੂੰ ਕਿਉਂ ਕਹਿ ਰਿਹਾ, ਹੁਣ ਤੁਹਾਡੀ ਵਾਈਫ ਦੀ ਇਨਕਮ ਉਨੀ ਆ 20, ਠੀਕ ਹੈ ਜੀ, ਤੁਹਾਡੀ ਇਨਕਮ ਵੀ ਉਨੀ ਆ ਨੈਕਸਟ 3-4 ਸਾਲ। ਹੁਣ ਤੁਸੀਂ ਜਿਹੜਾ 10,000 ਤੇ ਕੀਤਾ ਹੈ, ਤੁਹਾਨੂੰ 3,000 ਵਿੱਚੋਂ ਟੈਕਸ ਵਾਪਸ ਆ ਗਿਆ। ਮੈਂ ਅਗੇਨ 30% ਰੂਲ ਲੈ ਕੇ ਚੱਲਦਾ, ਨਾਰਮਲ ਜਨਰਲ। ਤੁਸੀਂ ਉਹ 10,000 3,000 ਕੱਢ ਕੇ ਆਪਣੇ ਜਮਾ ਕਰਤਾ ਇੱਕ ਪਾਸੇ, ਉਹਨੂੰ ਖਰਾਬ ਨਹੀਂ ਕਰਨਾ ਕਿਤੇ, ਉਹਨੂੰ ਮੁੜ ਕੇ RSP ਚ ਪਾ ਦਿਓ ਜਾਂ TFS ਚ ਪਾ ਦਿਓ। ਨੈਕਸਟ 3 ਸਾਲ ਤੁਸੀਂ ਵਾਈਫ ਦੀ RSP ਨਹੀਂ ਲੈਣੀ, ਆਪਣੀ ਲੈਣੀ ਲੈ ਲਓ। ਔਨ ਦਾ 28 ਜਿਹੜਾ ਆਏਗਾ ਨਾ 2028, ਵਾਈਫ ਦੀ ਜਿਹੜੀ ਉਹ RSP ਵਿੱਚੋਂ ਕੱਢ ਲਓ। ਜਿਹੜੇ ਕੱਢੂਗੇ ਤਾਂ ਇਨਕਮ ਹੋ ਜਾਣੀ ਵਾਈਫ ਦੀ। ਹੁਣ ਵਾਈਫ ਨੂੰ ਟੈਕਸ ਲੱਗਣਾ ਉਸ ਵੇਲੇ 20%, ਅਗਰ ਰੂਲ ਜਿਹੜੇ ਸਾਰੇ ਸੇਮ ਰਹਿਣ ਤਾਂ। ਹੁਣ ਤੁਸੀਂ 30% ਲੈ ਕੇ 20% ਟੈਕਸ ਪੇ ਕਰਤਾ, 10% ਕਿਹਨੇ ਸੇਵ ਕੀਤਾ ਓਵਰ 10 years? ਤੁਸੀਂ ਕੀਤਾ ਨਾ, ਮੈਂ ਨਹੀਂ ਕੀਤਾ, ਤੁਸੀਂ ਕੀਤਾ। ਤੁਹਾਡੀ ਆਵਾਜ਼ ਨਹੀਂ ਆ ਰਹੀ। ਬੜੀ ਕੰਪਲਿਕੇਟਡ ਸਿਚੁਏਸ਼ਨ ਆ। ਬੜੀ ਕੰਪਲਿਕੇਟਡ ਹੈ, ਪਰ ਮੈਂ ਇਹ ਸਿੰਪਲ ਕਰ ਰਿਹਾ ਪੌਲ ਜੀ। ਮੈਨੂੰ ਮੇਰਾ ਖਿਆਲ ਇਹਦੇ ਲਈ ਸਾਨੂੰ ਇੱਕ ਸਲਾਈਡ ਸ਼ੋ ਕ੍ਰੀਏਟ ਕਰਨਾ ਚਾਹੀਦਾ ਇਹਦੇ ਤੇ,
we can do that, ਐਸੀ ਕੋਈ ਗੱਲ ਨਹੀਂ, ਮੈਂ ਕੀਤੇ ਅੱਗੇ। ਤੇ ਸਿਰਫ ਕਹਿ ਰਿਹਾ ਕਿ ਤੁਸੀਂ ਜਿਹੜਾ ਆ 1/3 ਜਾਂ 10% ਸੇਵ ਕਰ ਲਿਆ ਬਗੈਰ ਡੂਇੰਗ ਐਨੀਥਿੰਗ। ਜਿਹੜੇ ਤੁਸੀਂ ਪੈਸੇ 28 ਚ ਪੈਸੇ ਕੱਢੇ ਵਾਈਫ ਦੇ, ਮੁੜ ਕੇ ਤੁਸੀਂ ਉਹਦੇ ਇੰਸ਼ੋਰੈਂਸ ਫੇਰ ਲੈ ਲਓ ਜੀ। ਜਾਓ ਤਾਂ ਅਗਲੇ ਸਾਲ ਨਾਟ ਇੰਸ਼ੋਰੈਂਸ RRSP ਜੀ ਸੋਸ਼ਲ RRSP ਫੇਰ ਲੈ ਲਓ। ਤੁਸੀਂ ਅਗਰ ਤਿੰਨ ਕਰਦੇ ਹੋ 10 ਸਾਲ ਦੇ ਵਿੱਚ ਜਾਂ 11-12 ਸਾਲਾਂ ਦੇ ਵਿੱਚ ਤੁਹਾਡੇ ਜਿਹੜਾ 10,000 ਪਹਿਲਾਂ ਸੀ ਸਾਰਾ ਗਵਰਨਮੈਂਟ ਕੋਲ ਵਾਪਸ ਆ ਜਾਂਦਾ। ਵੈਰੀ ਰਾਈਟ ਜੀ। ਬੇਸਿਕਲੀ ਮੈਂ ਫੇਰ ਕਹੂੰਗਾ ਜਿਹੜੇ ਵੀ ਇਸ ਪ੍ਰੋਗਰਾਮ ਦੇਖ ਰਹੇ ਆ, ਜਿਹੜੇ ਗੱਲ ਸੁਣ ਰਹੇ ਆ, ਚੌਹਾਨ ਸਾਹਿਬ ਨੂੰ ਆਪਣੀ ਫਾਈਨੈਂਸ਼ੀਅਲ ਪਲੈਨਿੰਗ ਵਾਸਤੇ 416 624 3210 ਤੇ ਕਰ ਲਿਓ, 4166243210 ਤੇ ਕਾਲ ਕਰ ਲਿਓ। ਸੋ ਇਹ ਜ਼ਿਆਦਾ ਪੇਪਰ ਤੇ ਐਕਸਪਲੇਨ ਕਰਨ ਚੀਜ਼ ਆ ਤਾਂ ਕਿ ਤੁਹਾਨੂੰ ਪੂਰੀ ਜਿਹੜੀ ਹੈ ਨਾ ਤੁਹਾਡੇ ਖਾਨੇ 'ਚ ਪੈ ਜਾਵੇ। ਕਹਿੰਦੇ ਪੂਰੀ ਖਾਨੇ 'ਚ ਪੈਣੀ ਜ਼ਰੂਰੀ ਆ, ਕਿਉਂਕਿ ਇਹ ਸਾਡੇ ਏਸ਼ੀਅਨ ਮੈਂ ਦੇਖਿਆ, ਮੇਰੇ ਹੁਣ 20-25 ਸਾਲ ਦਾ ਐਕਸਪੀਰੀਅੰਸ ਹੋ ਗਿਆ। ਵੈਰੀ ਫਿਊ ਪੀਪਲ ਹੂ ਡੂ ਦਿਸ, ਕਈ ਫਿਰ ਐਕਸਪਲੇਨ ਕੀਤਾ, ਵੈਰੀ ਫਿਊ ਡੂ ਇਟ। ਪਰ ਜਿਹੜੇ ਕਰਦੇ ਆ, ਦੇ ਐਡਿਕਟਡ ਟੂ ਇਟ ਐਂਡ ਦੇ ਡੂ ਇਟ ਐਵਰੀ ਈਅਰ ਲਾਈਕ ਦੈਟ। ਦੇ ਗੈਟ ਯੂਜ਼ਡ ਟੂ ਇਟ ਜੀ। ਹੁਣ ਮੇਰਾ RRSP ਨੂੰ ਮੰਥਲੀ ਪੈਪ ਜਾਂਦਾ ਜੀ, ਠੀਕ ਹੈ। ਮੈਨੂੰ ਆਪ ਨਹੀਂ ਪਤਾ ਲੱਗਦਾ ਕਿ ਕਿੰਨੇ ਪੈਸੇ ਚਲੇ ਗਏ ਆ। ਉਹ ਸਾਲ ਬਾਅਦ ਪਤਾ ਲੱਗਦਾ ਕਿ ਯਾਰ ਇੰਨੇ ਅਸੀਂ ਕੰਟਰੀਬਿਊਟ ਕੀਤੇ ਆ। ਕਈ ਵਾਰ ਸੋਚਿਆ ਯਾਰ ਇਨਕਮ ਤੇ ਨਹੀਂ ਬਣਾਈ, ਨਹੀਂ ਘਟਾ ਕੇ ਕਰਨੀ ਵੀ ਕੀ ਸੀਗੀ, ਪਰ ਉਹ ਚਲੇ ਗਏ। RRSP ਹੈ, ਫਿਊਚਰ 'ਚ ਕੰਮ ਆਊਗੀ ਕਿਤੇ ਨਾ ਕਿਤੇ। ਸੋ ਇਹ ਗੱਲਾਂ ਜਿਹੜੀਆਂ ਨੇ ਬਹਿ ਕੇ ਸੁਣਨ ਵਾਲੀਆਂ ਨੇ। RRSP ਦੀ ਸਪੋਜ਼ ਕਰ ਲਓ ਤੁਸੀਂ ਹੁਣ ਕਰਾਈ ਆ, ਤੁਹਾਡੀ ਇਨਕਮ ਜ਼ਿਆਦਾ ਹੈ, ਨੈਕਸਟ ਈਅਰ ਤੁਹਾਡੀ ਇਨਕਮ ਘਟ ਗਈ ਆ ਜੀ, you don't have to use that RRSP, leave it for the following year। ਜਦੋਂ ਇਨਕਮ ਹਾਈ ਹੋਊਗੀ ਉਦੋਂ ਯੂਜ਼ ਕਰ ਲਓ। ਉਹ ਬਸ ਉਹ ਭੁੱਲ ਜਾਈਦਾ ਜੀ, ਕਟਾਣੀ ਦਵਾ ਲੱਗਦਾ ਨਹੀਂ ਕਿ ਚੱਲੀ ਜਾਂਦੀ ਹੈ। ਮੈਂ ਇਹ ਕਹਿ ਰਿਹਾ ਹੁਣ ਚੱਲੀ ਜਾਣ ਦਿਓ, ਪਰ ਲੇਕਿਨ ਜੇ ਤੁਸੀਂ ਕਲੇਮ ਕਰਨਾ ਡਿਡਕਸ਼ਨ, ਉਹ ਉਦੋਂ ਕਰੋ ਜਦ ਤੁਹਾਡੀ ਇਨਕਮ ਹਾਈ ਹੋਵੇ। ਅੱਛਾ, ਉਹਨੂੰ ਅਸੀਂ ਅੱਗੇ ਵੀ ਕਲੇਮ ਕਰ ਸਕਦੇ ਹਾਂ ਫਿਰ? ਤੁਸੀਂ ਉਹਨੂੰ ਫਿਊਚਰ 'ਚ ਕਲੇਮ ਕਰ ਸਕਦੇ ਆ। ਯੂ ਕੈਨ ਐਕਿਊਮੂਲੇਟ 5,000 8 ਸਾਲ, 5,000 ਫਿਰ 5,000 ਫਿਰ 10 ਸਾਲ 15 ਹੋ ਗਈ। ਅੱਛਾ, ਇਸ ਚੀਜ਼ ਦਾ ਮੈਨੂੰ ਨਹੀਂ ਪਤਾ। ਸਾਰੀ ਕਲੇਮ ਕਰ ਲਓ। That is fantastic. That is very nice. ਇਹਦੇ ਲਈ ਜਿਹੜੇ ਜਿੱਦਾਂ ਤੁਸੀਂ ਕਿਹਾ ਵੀ ਕੁਝ ਪਚੀਦੀਆਂ ਹੁੰਦੀਆਂ ਗੱਲਾਂ ਜਿਹੜੇ ਅਸੀਂ ਕਰਦੇ ਆ। ਹੁਣ ਅਸੀਂ ਟੈਕਸ ਵੀ ਕਰਦੇ ਆ, ਇੰਸ਼ੋਰੈਂਸ ਵੀ ਕਰਦੇ ਆ, ਮੋਰਗੇਜ ਦੀ ਐਡਵਾਈਸ ਵੀ ਦਿੰਦੇ ਆ, ਕਰਦੇ ਨਹੀਂ। ਜਿਹੜੇ ਮਾੜੀ ਐਡਵਾਈਸ ਕਹਿੰਦੇ ਮੋਰ ਡਿਟੇਲ ਨਹੀਂ, ਫਲਾਣੇ ਬੰਦੇ ਕੋਲ ਚਲ ਜਾ ਤੂੰ, ਰਾਈਟ ਜੀ। ਐਜ਼ ਐਨ ਐਡਵਾਈਜ਼ਰ ਤੁਹਾਨੂੰ ਓਵਰਆਲ ਥੋੜਾ ਬਹੁਤਾ ਜਨਰਲ ਨੌਲੇਜ ਸਾਰੀ ਚੀਜ਼ਾਂ ਦਾ ਹੋਣਾ ਚਾਹੀਦਾ ਆ। ਘੱਟੋ ਘੱਟ ਇੱਕ ਕਨਸੈਪਟ ਤੁਹਾਡੇ ਦਿਮਾਗ 'ਚ ਹੋਣਾ ਚਾਹੀਦਾ। ਤੇ ਉਸ ਤੋਂ ਬਾਅਦ ਜੇ ਤੁਹਾਨੂੰ ਪਤਾ ਕਿ ਕਨਸੈਪਟ ਇਹ ਹੈ, ਤਾਂ ਹੀ ਤੁਸੀਂ ਕਿਸੇ ਐਡਵਾਈਜ਼ਰ ਕੋਲ ਬਹਿ ਕੇ ਉਹਨੂੰ 4 ਸਵਾਲ ਪੁੱਛ ਸਕਦੇ ਹੋ। ਜੇ ਨੌਲੇਜ ਹੀ ਨਹੀਂ ਹੈਗੀ, ਤੁਹਾਨੂੰ ਪਤਾ ਨਹੀਂ ਕਿ ਮੈਂ ਯਾਰ ਕਿੱਥੋਂ ਸ਼ੁਰੂ ਕਰਾਂ, ਤੁਸੀਂ ਕਹੋਗੇ ਅੱਛਾ ਯਾਰ ਇਹਨੂੰ ਮੈਂ ਸਵਾਲ ਪੁੱਛਾਂ ਕਿ ਨਾ ਪੁੱਛਾਂ, ਬੇਵਕੂਫ ਤਾਂ ਨਹੀਂ ਲੱਗੂਗਾ ਪੁੱਛਦਾ ਆ। ਠੀਕ ਹੈ। ਸੋ ਹੁਣ ਹਰ ਇੱਕ ਚੀਜ਼ ਦਾ ਜਵਾਬ ਗੂਗਲ 'ਤੇ ਨਹੀਂ ਹੈਗਾ। ਜੇ ਤੁਸੀਂ ਉਲਝਣਾ, ਜਿਵੇਂ ਉਹ ਉੱਨ ਦਾ ਗੋਲਾ ਉਲਝ ਜਾਂਦਾ, ਮੁੜ ਕੇ ਸਿੱਧਾ ਕਰਨਾ ਮੁਸ਼ਕਿਲ ਹੋ ਜਾਂਦਾ, ਅਤੇ ਉਹ ਸਵੈਟਰ ਦੇ ਵਿੱਚ ਵੀ ਗੱਠਾਂ ਦਿਖਦੀਆਂ ਪਈਆਂ ਹੋਈਆਂ। ਜੇ ਤੁਸੀਂ ਉੱਦਾਂ ਉਲਝਣਾ ਫਿਰ ਤਾਂ ਭਾਈ ਗੂਗਲ ਜ਼ਿੰਦਾਬਾਦ ਆ। ਜੇ ਤੁਸੀਂ ਇੱਕ ਸਹੀ ਫੈਸਲਾ ਲੈਣਾ ਤਾਂ ਕਿ ਤੁਹਾਡੇ ਜਿਹੜਾ ਸਵੈਟਰ ਤੁਸੀਂ ਪਾਇਆ ਜੇ ਗੱਠਾਂ ਨਾ ਪੈਣ, ਅਤੇ ਪਹਿਲੇ ਹੀ ਤੁਸੀਂ ਸਹੀ ਬੰਦੇ ਕੋਲ ਜਾ ਕੇ ਗੱਲ ਕਰੋ। ਤੁਸੀਂ ਕਿਸੇ ਐਡਵਾਈਜ਼ਰ ਨੂੰ ਪਿਕ ਕਰ ਲਓ। ਅਸੀਂ ਨਹੀਂ ਕਹਿੰਦੇ ਚੌਹਾਨ ਸਾਹਿਬ ਕੋਲ ਜਾਓ। ਚੌਹਾਨ ਸਾਹਿਬ ਤੇ ਸ਼ਾਇਦ ਤੁਹਾਨੂੰ ਉਹਨੀ ਸਰਵਿਸ ਪ੍ਰੋਵਾਈਡ ਵੀ ਨਾ ਕਰ ਸਕਣ। ਹੋ ਸਕਦਾ ਤੁਸੀਂ ਬਹੁਤ ਦੂਰ ਰਹਿ ਰਹੇ ਹੋ, ਜਿੱਥੇ ਪ੍ਰੋਗਰਾਮ ਦੇਖ ਰਹੇ ਹੋ ਉੱਥੇ ਨੇੜੇ ਦੇਖੋਗੇ। ਸੈਸਕੈਚੁਅਨ ਤੋਂ ਤਾਂ ਪਲੇਨ ਫੜ ਕੇ ਆਉਣੋ ਰਹੇ ਚੌਹਾਨ ਸਾਹਿਬ ਕੋਲ। ਪਰ ਜੇ ਤੁਸੀਂ ਬਿਲੀਵ ਨਹੀਂ ਕਰਨਾ, ਹੁਣ ਆਹ ਜਿਹੜੀ ਗੱਲ ਕਹੀ ਆ ਨਾ, I have the client in BC. They're sitting in BC, but they are invested with me here. They're sitting in Winnipeg. They are invested with me here. ਲਓ ਕਰ ਲਓ। ਫਿਰ ਤਾਂ ਗਲੋਬਲ ਰੀਚ ਹੋ ਗਈ ਜੀ। ਦੇਖੋ ਕਿੱਡੀਆਂ ਲੰਮਾ। ਉਹ ਕਹਿੰਦੇ ਕਾਨੂੰਨ ਦੀਆਂ ਬਾਹਾਂ ਲੰਬੀਆਂ ਹੁੰਦੀਆਂ, ਮੈਂ ਕਹੂੰਗਾ ਚੌਹਾਨ ਸਾਹਿਬ ਦੀਆਂ ਬਾਹਾਂ ਲੰਮੀਆਂ। ਪਰ ਹੁਣ ਪੌਲ ਜਿਹੜਾ ਨਾ ਵਰਚੁਅਲ ਆ, ਵਰਚੁਅਲ ਨੇ ਸਾਰੀ ਦੁਨੀਆ ਛੋਟੀ ਕਰਤੀ ਆ। ਹਾਂ, ਬਿਲਕੁਲ ਸਹੀ ਗੱਲ ਆ, ਰਾਈਟ। ਬਿਲਕੁਲ ਸਹੀ। ਤੁਸੀਂ ਰਾਤ ਨੂੰ, ਹੁਣ ਮੈਂ ਕਹਾਂ ਅਜੇ BC 'ਚ 4 ਵਜੇ 4:30 ਜੀ, ਮੇਰੇ ਨਾਲ ਗੱਲ ਕਰ ਲੂਗਾ ਅਗਲਾ ਅੱਧੇ ਘੰਟੇ ਬਾਅਦ। ਆਈ ਹੈਵ ਨੋ ਪ੍ਰੋਬਲਮ। ਤੁਸੀਂ ਕਾਲ ਕਰ ਸਕਦੇ ਹੋ 416 624 3210 4166243210। ਅਸੀਂ ਗੱਲ ਕਰਨੀ ਚਾਹਾਂਗੇ ਥੋੜ੍ਹੀ ਜਿਹੀ ਅਮਰੀਕਾ ਦੀ ਜਿਹੜੀ ਰਿਪੋਰਟ ਸਾਡੇ ਕੋਲ ਆਈ ਆ। ਅਮਰੀਕਾ ਦੀ GDP ਜਿਹੜੀ ਆ ਬੜੀ ਸਟਰੋਂਗ ਗਈ ਆ।
ਜਦ ਕਿ ਸਾਡੀ ਜਿਹੜੀ ਆ ਉਹ ਧੱਕੇ ਖਾ ਕੇ ਚੱਲਣ ਰਹੀ ਹੈ GDP। ਕਹਿੰਦੇ ਕਿ US ਦੀ Q4 ਦੀ ਜਿਹੜੀ ਗ੍ਰੋਸ ਡੋਮੈਸਟਿਕ ਪ੍ਰੋਡਕਟ ਹੈਗੀ ਆ ਉਹ ਸੋਲਿਡ 3.3% ਐਨੂਅਲਾਈਜ਼ਡ ਚੌਥੇ ਕੁਆਟਰ ਦੇ ਵਿੱਚ ਵਧੀ ਆ ਆਫਟਰ ਸਰਜਿੰਗ ਬਾਈ 4.9% ਇਨ ਦਾ ਥਰਡ ਕੁਆਟਰ, ਹੋਰ ਉੱਪਰ ਚਲੀ ਗਈ ਹੈ। ਕਿਆ ਬਾਤ ਹੈ ਜੀ। ਇਹਦਾ ਮਤਲਬ ਇਹ ਹੈ ਕਿ ਜਿਹੜੀ ਐਨੂਅਲ ਗਰੋਥ ਰੇਟ 2023 'ਚ ਹੈਗਾ ਉਹ 2.3% ਉੱਪਰ ਗਿਆ ਜੀ ਫਰੋਮ 1.9% ਇਨ 2022। ਸਾਡੇ ਪਤਾ ਨਹੀਂ ਕਿਉਂ ਤਰਲੇ ਲੈ ਲੈ ਕੇ GDP ਚੱਲਣ ਰਹੀ ਹੈ। ਉਹ ਵੀ ਇਹਨਾਂ ਨੇ ਇਹਨੂੰ ਲਗਾ ਕੇ ਨਾ ਗਲੂਕੋਜ਼ ਸੈਕਿੰਡ ਕੁਆਟਰ ਦੀ GDP ਨੂੰ ਕਿਹਾ ਕਿ ਵੀ ਇਹ ਹੁਣ ਪੋਜ਼ਿਟਿਵ ਹੋ ਗਈ ਹੈ, ਇਹ ਨੈਗੇਟਿਵ ਰਹੀ ਨਹੀਂ ਗੀ। ਪਾਲ ਜੀ, ਮੈਂ ਤੁਹਾਨੂੰ ਇੱਕ ਸਵਾਲ ਪੁੱਛਦਾ ਇਹਦੇ ਇਸੇ ਗੱਲ ਦਾ, ਇਹ ਵੀ ਇੱਕ ਥੋੜੀ ਜਿਹੀ ਮੈਥਮੈਟੀਕਲ ਅੰਡਰਸਟੈਂਡਿੰਗ ਆ ਜੀ। ਵਾਟਸ ਦ ਪੋਪੂਲੇਸ਼ਨ ਆਫ US? ਹਾਂਜੀ, close to 400 million, close to 400 million, right? ਪਤਾ ਨਹੀਂ ਮੈਨੂੰ I said close. ਜੀ It's about 360 million, right? ਜੀ। ਸਾਡੀ ਕਿੰਨੀ ਆ? 40। ਅੱਛਾ। ਕੈਨੇਡਾ ਦੀ ਪੋਪੂਲੇਸ਼ਨ about 40 ਮਿਲੀਅਨ ਹੈ, ਉਹ ਵੀ ਹੁਣ ਲਾਸਟ 2-3 ਸਾਲਾਂ ਵਿੱਚ ਵਧੀ ਆ। ਪਰ ਚੌਹਾਨ ਸਾਹਿਬ ਜਿਹੜੇ ਡਾਟਾ ਪ੍ਰੈਜ਼ੈਂਟ ਕੀਤੇ ਜਾਂਦੇ ਆ ਦੇ ਹੈਵ ਸਮ ਯੂਨੀਫਾਰਮ ਮੈਟ੍ਰਿਸਿਸ। ਆਈ ਥਿੰਕ ਦੇ ਹੈਵ ਸਮ ਬੈਲੈਂਸਿੰਗ ਸਿਸਟਮ ਸਮਵੇਅਰ, ਕਿਉਂਕਿ ਜਦੋਂ ਅਸੀਂ GDP ਦੀ ਗੱਲ ਕਰਦੇ ਹਾਂ ਇਟ ਇਜ਼ ਕਾਈਂਡ ਆਫ ਐਨ ਇੰਟਰਨੈਸ਼ਨਲ ਫਿਗਰ, ਕਿਉਂਕਿ ਇਹਦੇ ਬੇਸਿਸ ਦੇ ਉੱਤੇ ਵੀ ਕੰਟਰੀਜ਼ ਦੀ ਜਿਹੜੀ ਲਿਵਿੰਗ ਸਟੈਂਡਰਡ ਹੈ ਉਹ ਬੇਸਡ ਆ। So there is some measure of creating uniformity throughout. ਪਰ ਜਿਹੜਾ ਮੇਰਾ ਕਹਿਣ ਦਾ ਮਕਸਦ ਹੈ, ਜਿਹੜੇ 40,000 ਮਿਲੀਅਨ ਨੇ ਪ੍ਰੋਡਿਊਸ ਕਰਨੀ ਚੀਜ਼ ਹੈ ਔਰ ਜਿਹੜੀ 340 ਮਿਲੀਅਨ ਨੇ ਪ੍ਰੋਡਿਊਸ ਕਰਨੀ ਹੈ, there is a difference. ਡਿਫਰੈਂਸ ਤਾਂ ਹੋਊਗਾ ਕਿਉਂਕਿ GDP ਜਿਹੜੀ ਹੈਗੀ ਆ ਇਟ ਇਜ਼ ਦਾ ਸਮ ਆਫ ਐਵਰੀਥਿੰਗ, ਐਕਸਪੋਰਟਸ ਇੰਪੋਰਟ ਦਾ ਡਿਫਰੈਂਸ। ਉਸ ਤੋਂ ਇਲਾਵਾ ਜਿਹੜੀ ਸਰਵਿਸਿਜ਼ ਜਾਂ ਪ੍ਰੋਡਕਟ ਵਿਕਦੀਆਂ ਨੇ, ਪ੍ਰੋਡਿਊਸ ਹੁੰਦੀਆਂ, ਇਹਨਾਂ ਸਾਰਿਆਂ ਨੂੰ ਐਡ ਪਲੱਸ ਮਾਈਨਸ ਕਰਕੇ ਇਹ ਤਾਂ GDP ਕੈਲਕੂਲੇਟ ਕਰਦੇ ਆ। ਠੀਕ ਹੈ। ਇਹਦਾ ਕੋਈ ਪੋਪੂਲੇਸ਼ਨ ਦਾ ਕੋਈ ਕਨੈਕਸ਼ਨ ਤਾਂ ਨਹੀਂ ਹੈਗਾ। ਦੇਖ, ਪੋਪੂਲੇਸ਼ਨ ਕਿਉਂ ਨਹੀਂ ਹੈਗਾ? ਪੋਪੂਲੇਸ਼ਨ ਜੇ ਪੋਪੂਲੇਸ਼ਨ ਤੁਹਾਡੀ ਐਕਸਪੋਰਟ ਇੰਪੋਰਟ ਵੀ ਥੋੜੀ ਹੋਊਗੀ, ਨਹੀਂ ਹੋਊਗੀ? ਤੁਹਾਡੀ ਪ੍ਰੋਡਕਸ਼ਨ ਵੀ ਥੋੜੀ ਹੋਏਗੀ, ਨਹੀਂ ਹੋਏਗੀ? ਹੁਣ ਜਿਹੜੀ 40 ਮਿਲੀਅਨ ਦੀ ਚੀਜ਼ ਪ੍ਰੋਡਿਊਸ ਕਰਨੀ ਆ, ਤੋੜ ਭੰਨ ਕਰ ਲਾਂਗੇ ਕਿਸੇ ਦਿਨ, ਇਹਦਾ ਹਿਸਾਬ ਵੀ ਕਰ ਲਾਂਗੇ, ਕਿਉਂਕਿ ਫਿਲਹਾਲ ਤਾਂ ਮੇਰੀ ਸਮਝ ਇਹ ਹੈ ਕਿ GDP ਇੱਕ ਇਹੋ ਜਿਹਾ ਮਾਪਦੰਡ ਹੈ, ਇੱਕ ਇਹੋ ਜਿਹਾ ਮੈਟ੍ਰਿਕਸ ਹੈ ਜਿਹਦੇ ਨਾਲ ਕਿ ਇੱਕ ਵਰਲਡ ਲੈਵਲ ਦੇ ਉੱਤੇ ਦੇਖਿਆ ਜਾਂਦਾ ਕਿ ਭਾਈ ਆਹ ਕੰਟਰੀ ਵਧੀਆ, ਇਹਦਾ ਲਾਈਫ ਸਟਾਈਲ ਵਧੀਆ ਹੋ ਸਕਦਾ, ਇੱਥੇ ਲੋਕੀ ਜ਼ਿਆਦਾ ਪਰਸਪੈਰਸ ਹੋ ਸਕਦੇ ਆ, ਇਹਦੀ GDP ਨੈਗੇਟਿਵ ਆ, ਇਹ ਮਾੜਾ ਦੇਸ਼ ਹੋ ਸਕਦਾ, ਫਲਾਣਾ ਚੰਗਾ ਹੋ ਸਕਦਾ, ਇਹ ਢੀਂਗਣਾ ਹੋ ਸਕਦਾ। ਅਸੀਂ ਉਹਦੇ ਨਾਲ ਗੱਲ ਕਰ ਸਕਦੇ ਹਾਂ। ਪਰ ਤੁਸੀਂ ਜਿਹੜਾ ਪੁਆਇੰਟ ਸਾਨੂੰ ਦਿੱਤਾ, ਨੁਕਤਾ ਸਾਨੂੰ ਕੱਢਿਆ, ਕੋਸ਼ਿਸ਼ ਕਰਾਂਗੇ ਇਹ ਗੂਗਲ ਬਾਬਾ ਸਾਨੂੰ ਥੋੜਾ ਜਿਹਾ ਜਾਣਕਾਰੀ ਦੇ ਬਾਰੇ ਦੇ ਦੇ। ਪਾਲ ਜੀ, ਮੈਂ ਇੱਕ ਕਹਿਣਾ ਹੈ ਕਿ ਵਾਟਸ ਦ GDP ਸਟੈਂਡ ਫॉर? ਗ੍ਰੋਸ ਡੋਮੈਸਟਿਕ ਪ੍ਰੋਡਕਟ ਜੀ, GDP। Okay, the word is domestic product. Domestic product ਕਾਤੇ ਡਿਪੈਂਡ ਕਰਦੀ ਹੈ? on the number of the people in that. ਹੁਣ ਤੁਹਾਡੇ ਘਰ 'ਚ 4 ਬੰਦੇ ਆ ਤੇ 4 ਖਾਣ ਵਾਲੇ, ਇੱਕ ਬੰਦਾ ਤੇ ਇੱਕ ਬੰਦਾ ਖਾਣ ਵਾਲਾ ਆ। ਜੇ ਇੱਕ ਬੰਦਾ ਚੀਜ਼ ਬਣਾਉਣ ਵਾਲਾ ਤੇ ਇੱਕ ਬਣਾਉਣ ਵਾਲਾ, 4 ਬਣਾਉਣ ਵਾਲੇ ਤੇ 4 ਬਣਾਉਣ ਵਾਲੇ ਆ। ਦੇਖੋ, ਜਿੱਥੇ ਪੋਪੂਲੇਸ਼ਨ ਜ਼ਿਆਦਾ ਤੇ ਕੰਜ਼ੰਪਸ਼ਨ ਜ਼ਿਆਦਾ ਤੇ ਪ੍ਰੋਡਕਸ਼ਨ ਜ਼ਿਆਦਾ। ਨਹੀਂ, ਪ੍ਰੋਡਕਸ਼ਨ ਨਹੀਂ ਹੈਗੀ ਤਾਂ ਇੰਪੋਰਟਸ ਜ਼ਿਆਦਾ। ਠੀਕ ਹੈ ਨਾ। ਐਗਜ਼ਿਮ ਜਿਹੜੀ ਹੈਗੀ ਹੈ ਐਕਸਪੋਰਟ ਇੰਪੋਰਟ, ਉਹਦੇ ਫਾਰਮੂਲੇ ਮੈਂ ਤੁਹਾਨੂੰ ਕਿਹਾ, ਇਹਦੇ ਬਾਰੇ ਅਸੀਂ ਡਿਟੇਲ ਜ਼ਰੂਰ ਮੈਂ ਆਈ ਵਿਲ ਕੀਪ ਇਨ ਮਾਈਂਡ, ਅਤੇ ਇਹਦੀ ਬ੍ਰੇਕਡਾਊਨ ਜੋ ਤੁਸੀਂ ਮੇਰੇ ਨਾਲ ਅਗਲੀ ਵਾਰੀ ਆਓਗੇ, ਇਹ ਤੁਸੀਂ ਚੰਗਾ ਇੱਕ ਮਾਈਂਡ ਪ੍ਰੋਵੋਕਿੰਗ ਗੱਲ ਕੀਤੀ ਆ, ਕਿਉਂਕਿ ਅਸੀਂ ਤਾਂ ਸਿਰਫ ਨੰਬਰ ਹੀ ਪੜ੍ਹਦੇ ਹਾਂ ਜਿਹੜੇ ਕਿ ਯੂਨੀਫਾਰਮ ਲੈਵਲ 'ਤੇ ਕੰਸੀਡਰ ਕੀਤੇ ਜਾਂਦੇ ਆ, ਅਤੇ ਇਹਦੇ 'ਚ ਜਾਣ ਦਾ ਕਦੇ ਡਿਟੇਲ 'ਚ ਇੰਨਾ ਮੌਕਾ ਨਹੀਂ ਮਿਲਿਆ। ਪਰ ਇੰਨਾ ਕਿ ਜਿਹੜੀ ਕੰਜ਼ਿਊਮਰ ਸਪੈਂਡਿੰਗ ਦੀ ਗੱਲ ਕੀਤੀ ਜਾ ਰਹੀ ਹੈ, ਰਿਮੇਨਡ, ਹੁਣ ਕੰਜ਼ਿਊਮਰ ਸਪੈਂਡਿੰਗ ਇੱਥੇ ਆ ਗਈ ਹੈ, remained the main contributor of the growth in Q4। ਕੰਜ਼ਿਊਮਰ ਨੇ ਜ਼ਿਆਦਾ ਸਪੈਂਡਿੰਗ ਕੀਤੀ, ਖਰੀਦੀ। ਸੋ ਜਿੰਨੀ ਪ੍ਰੋਡਕਟ ਵਿਕੀ ਹੈ, ਜਿੰਨੀ ਪ੍ਰੋਡਿਊਸ ਹੋਈ ਹੈ, ਉਹ ਸਾਰਾ ਸਮ ਅਪ ਜਿਹੜਾ ਹੈਗਾ ਓਵਰਆਲ GDP ਦੇ ਕਿਤੇ ਰਿਫਲੈਕਟ ਹੁੰਦਾ। ਸੋ ਕਹਿੰਦੇ ਆ ਜਿਹੜੀ ਗੁੱਡ ਸਪੈਂਡਿੰਗ ਹੈਗੀ ਆ ਉਹ ਥੋੜ੍ਹੀ ਜਿਹੀ ਕਮਜ਼ੋਰ ਆਈ ਤੀਜੇ ਕੁਆਟਰ ਤੋਂ, ਜਿਹੜੀ ਕਿ 3.8% ਦੇ ਕਰੀਬ ਆਈ, ਅਤੇ ਡਿਊਰੇਬਲ ਜਿਹੜੇ ਹੈਗੇ ਆ ਉਹ 4.6 ਉੱਪਰ ਗਏ ਆ ਜੀ। ਨੋਨ ਡਿਊਰੇਬਲ ਪ੍ਰੋਡਕਟ ਜਿਹੜੀਆਂ ਉਹ 3.4 ਗਈਆਂ। ਸਰਵਿਸ ਸਪੈਂਡਿੰਗ ਜਿਹੜੀ ਆ ਉਹ ਗਰੋ ਕਰਦੀ ਰਹੀ ਹੈ 2.4% ਦੇ ਉੱਤੇ, ਤੀਜੇ ਕੁਆਟਰ ਨਾਲ ਥੋੜ੍ਹੀ ਜਿਹੀ ਉੱਪਰ ਗਈ ਹੈ।
ਬਾਟਮ ਲਾਈਨ ਦੀ ਗੱਲ ਕਰੀਏ, ਕਹਿੰਦੇ ਜਿਹੜੀ ਯੂਐਸ ਇਕਨੋਮੀ ਹੈਗੀ ਆ ਉਹ ਬੜੀ ਰੈਜ਼ਿਲੀਐਂਟ ਰਹੀ ਹੈ। ਰੈਜ਼ਿਲੀਐਂਟ ਦਾ ਮਤਲਬ ਢੀਠ ਰਹੀ ਆ, ਇਹ ਹੁੰਦਾ ਨਾ ਰੈਜ਼ਿਲੀਐਂਟ, ਢੀਠ ਹੀ ਕਹਿ ਸਕਦੇ ਪੰਜਾਬੀ 'ਚ, ਠੇਠ ਪੰਜਾਬੀ 'ਚ, ਠੀਕ ਹੈ। 2023 ਦੇ ਵਿੱਚ ਇਹ ਢੀਠ ਰਹੀ ਹੈ। GDP ਅਮਰੀਕਨ ਦੀ ਇਕਨੋਮੀ ਜਿਹੜੀ ਹੈ ਸਟਰੋਂਗ ਰਹੀ ਆ। ਅਸੀਂ ਦੇਖਦੇ ਰਹੇ ਕਿ ਲੋਕ ਉੱਥੇ ਖਰਚਾ ਬੜਾ ਕਰਦੇ ਰਹੇ ਆ। ਬਾਕਸਿੰਗ ਡੇ ਲੈ ਲਓ, ਕ੍ਰਿਸਮਸ ਲੈ ਲਓ, ਜਿਹੜੇ ਵੀ ਮੇਜਰ ਹੁਣ ਫੈਸਟੀਵਲ ਲੰਘ ਕੇ ਗਏ ਆ। ਅਤੇ ਜਿਹੜੀ ਆਊਟਪੁੱਟ ਗਰੋਥ ਫੋਰ ਦਾ ਫੁੱਲ ਈਅਰ accelerating from 2022's gain despite sharply higher rate of interest, ਉਹਦੇ ਬਾਵਜੂਦ ਵੀ ਉੱਪਰ ਗਈ ਆ। ਕਹਿੰਦੇ ਹਲੇ ਵੀ ਜਿਹੜੇ ਹੈ ਸਾਈਨਸ ਹੈਗੇ ਆ ਕਿ ਜਿਹੜਾ ਮੋਮੈਂਟਮ ਆ ਉਹ ਸਲੋ ਹੋ ਰਿਹਾ ਇਕੋਨਮੀ ਦਾ, ਹੈਗੇ ਆ ਸਾਈਨ, ਦੇਰ ਆਰ ਹਲੇ ਵੀ ਸਾਈਨ ਹੈਗੇ, ਭਾਵੇਂ ਇਕੋਨਮੀ ਰੈਜ਼ੀਲੀਐਂਟ ਹੈਗੀ ਆ। ਜਿਹੜਾ ਘਰਾਂ ਦਾ ਹਾਊਸ ਹੋਲਡ ਸੇਵਿੰਗ ਰੇਟ ਆ ਉਹ ਪ੍ਰੀ ਪੈਂਡੈਮਿਕ ਲੈਵਲ ਤੋਂ ਥੱਲੇ ਜਾਂਦਾ ਹੈ। ਹੁਣ ਸਟੈਟਸ ਹੈ ਜੀ, ਦੇਰ ਆਰ ਲਾਈਜ਼, ਦੇਰ ਆਰ ਡੈਮ ਲਾਈਜ਼, ਦੇਰ ਆਰ ਸਟੈਟਿਸਟਿਕਸ, ਜਿੱਦਾਂ ਮਰਜ਼ੀ ਲੈ ਲਓ ਇਹਨਾਂ ਨੂੰ। ਪਰ ਉਹ ਕਹਿੰਦੇ ਆ ਕਿ ਸੌਫਟਵੇਅਰ ਇਕੋਨਮੀ ਐਂਡ ਸਲੋਅਰ ਪ੍ਰਾਈਸ ਗਰੋਥ ਆਰ ਐਕਸਪੈਕਟਿਡ ਟੂ ਅਲਾਓ the Fed to begin to ease off monetary policy breaks by pivoting to moderate interest rate cuts by mid-year. So mid-year ਦਾ ਰੇਟ ਕੱਟ ਜੇ ਇੱਧਰ ਆ ਤਾਂ ਆਪਣੇ mid-year ਦਾ ਰੇਟ ਕੱਟ ਹੋਣਾ। ਸੋ ਉਮੀਦ ਹੈ ਕਿ ਸਾਨੂੰ ਜਿਹੜਾ ਡੇਟਾ ਅਸੀਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਤੁਹਾਨੂੰ ਕਿਤੇ ਨਾ ਕਿਤੇ ਦਿਲ ਨੂੰ ਜ਼ਰੂਰ ਟੱਚ ਕੀਤੀ ਹੋਣੀ ਹੈ। ਸੋ ਫਾਈਨੈਂਸ਼ੀਅਲ ਐਡਵਾਈਸ ਲਈ 416 624 3210 ਤੇ ਜ਼ਰੂਰ ਕਾਲ ਕਰਿਓ। ਬੜੇ ਹੀ ਪੁਰਾਣੇ ਅਤੇ ਜਾਣੇ ਮਾਣੇ ਜਿਹੜੇ ਹੈਗੇ ਆ, ਤੁਸੀਂ ਫਾਈਨੈਂਸ਼ੀਅਲ ਐਡਵਾਈਜ਼ਰ ਨੂੰ ਦੇਖ ਰਹੇ ਹੋ, ਕੋਈ ਅਸੀਂ ਲੱਤੀ ਫੱਤੀ ਨੂੰ ਤਾਂ ਬੁਲਾਉਂਦੇ ਵੀ ਨਹੀਂ ਇੱਥੇ ਜਲਦੀ ਜਲਦੀ, ਤੇ ਸਾਡੇ ਕੋਲ ਜਿਹੜੇ ਵੀ ਆਉਂਦੇ ਟੌਪ ਦੇ ਬੰਦੇ ਆਉਂਦੇ ਆ। ਬਾਲ ਜੀ ਮੈਂ ਤੁਹਾਨੂੰ ਕਹੂੰਗਾ, ਪਹਿਲੀ ਗੱਲ ਜਿਹੜੇ ਵੀ ਸਾਡੇ ਸੁਣਨ ਵਾਲੇ ਆ ਨਾ, ਉਹ ਇੱਕ ਚੀਜ਼ ਨੂੰ ਜ਼ਰੂਰ ਐਪਰੀਸ਼ੀਏਟ ਕਰਦੇ ਹੋਣਗੇ, ਚਾਹੇ ਕਹਿੰਦੇ ਜਾਂ ਨਹੀਂ ਕਹਿੰਦੇ, ਉਹ ਵੱਖਰੀ ਗੱਲ ਆ, ਕਿ ਤੁਹਾਡਾ ਜਿਹੜਾ ਪ੍ਰੋਗਰਾਮ ਆ ਇਸ ਪ੍ਰੋਵਾਈਡਿੰਗ ਏ ਗੁੱਡ non-partial information. We are not saying to anybody, we are not picking up anybody particularly. I'm not picking my company, you're not picking your company only. We are trying to be as impartial as possibly we can. ਫਿਰ ਵੀ ਜਿਹੜੇ ਕੋਈ ਗੱਲ ਕਰਦਾ, ਤੁਸੀਂ ਆਪਣੀ ਗੱਲ ਕਰਦੇ ਆ, ਉਹ ਤੁਹਾਡਾ ਆਪਣਾਪਨ ਆ ਜਾਂਦਾ, ਮੈਂ ਕਰਦਾ ਮੇਰਾ ਆਪਣਾਪਨ ਆ ਜਾਂਦਾ ਵਿੱਚ, ਉਹਨੂੰ ਤੁਸੀਂ ਅਵੋਇਡ ਨਹੀਂ ਕਰ ਸਕਦੇ। ਜੀ ਜੀ। ਪਰ ਜਿਹੜੇ ਤੁਸੀਂ ਗੱਲ ਕੀਤੀ ਨਾ, ਆਪਾਂ ਗੱਲ ਕਰਾਂਗੇ ਇਹਦੇ ਉੱਤੇ GDP ਤੇ। ਮੈਂ ਤੁਹਾਨੂੰ ਇੱਕ ਗੱਲ ਕਹੂੰ, ਇੱਕ ਹੋਰ ਚੀਜ਼ ਕਰਕੇ ਲਿਆਈਓ ਕਿ ਵਿਦਨ ਦਾ ਲਾਸਟ 20 ਈਅਰ ਕੈਨੇਡਾ 'ਚ ਕਿੰਨੀਆਂ ਮੈਨੂਫੈਕਚਰਿੰਗ ਕੰਪਨੀਆਂ ਬੰਦ ਹੋਈਆਂ। ਜੀ। ਕੈਨੇਡਾ ਇਜ਼ ਨਾਟ ਬਿਕਮਿੰਗ ਏ ਮੈਨੂਫੈਕਚਰਿੰਗ ਕੰਟਰੀ, ਇਜ਼ ਬਿਕਮਿੰਗ ਏ ਸਰਵਿਸ ਕੰਟਰੀ। ਹਾਂਜੀ, ਦੈਟਸ ਟਰੂ, ਕਿਉਂਕਿ ਸਰਵਿਸ ਨੇ ਹੀ ਕੈਨੇਡਾ ਦੀ ਇਕੋਨਮੀ ਨੂੰ ਥੋੜ੍ਹਾ ਜਿਹਾ ਰੋਕ ਕੇ ਰੱਖਿਆ। ਅਤੇ ਮੇਰੇ ਕੋਲ ਇੱਕ ਲਿਸਟ ਆ 24 ਦੇਸ਼ਾਂ ਦੀ, ਦੇਸ਼ਾਂ ਦੀ ਨਹੀਂ, ਐਮਪਲੋਇਰ ਦੀ, 25 ਟਾਪ ਐਮਪਲੋਇਰ ਦੀ ਲਿਸਟ ਰਿਲੀਜ਼ ਕੀਤੀ ਆ ਫੋਰਬਸ ਨੇ। ਫੋਰਬਸ ਦਾ ਪਤਾ ਹੋਣਾ, ਫੋਰਬੇਜ਼ ਕਹਿ ਲਈਏ ਕਿ ਫੋਰਬਸ ਕਹਿ ਲਈਏ, ਜੋ ਮਰਜ਼ੀ ਕਹਿ ਲਓ, ਪੰਜਾਬੀ 'ਚ ਫੋਰਬੇਜ਼ ਵੀ ਚੱਲੂਗਾ, ਕੀ ਫਰਕ ਪੈਂਦਾ, ਠੀਕ ਹੈ ਜੀ। ਉਹਨਾਂ 'ਚ ਟਾਪ 'ਤੇ ਹੈਗੇ ਜੀ ਹਰਸ਼ੀ ਕੰਪਨੀ, ਇਹ ਚਾਕਲੇਟ ਬਣਾਉਂਦੇ, ਦੇਖੋ ਮਿੱਠਾ ਖਵਾ ਕੇ ਲੋਕਾਂ ਨੂੰ ਸ਼ੂਗਰ ਕਰ ਕਰਕੇ। ਹਰਸ਼ੀ ਕੰਪਨੀ ਕੈਨੇਡੀਅਨ ਕੰਪਨੀ ਦਿਖਾ ਰਹੇ ਜੀ, ਜਿਹੜੇ ਕੈਨੇਡੀਅਨ ਆਪਰੇਸ਼ਨ ਦੀ ਗੱਲ ਹੋ ਰਹੀ ਹੈ, ਠੀਕ ਹੈ, ਕੈਨੇਡੀਅਨ ਕੰਪਨੀ ਦੀ ਗੱਲ ਹੋ ਰਹੀ ਹੈ। ਹਰਸ਼ੀ ਕੰਪਨੀ ਜਿਹੜੀ ਹੈਗੀ ਆ ਉਹ ਟੌਪ 'ਤੇ ਆਈ ਹੈ। ਫਿਰ ਚਿਲਡਰਨਸ ਹਸਪੀਟਲ ਆਫ ਈਸਟਰਨ ਓਨਟਾਰੀਓ CHEO ਨੰਬਰ 2 'ਤੇ ਬੈਸਟ ਐਮਪਲੋਇਰ ਦੱਸਿਆ ਜਾ ਰਿਹਾ। ਬਰੌਕ ਯੂਨੀਵਰਸਿਟੀ, ਇਲੈਕਸ਼ਨਸ ਕੈਨੇਡਾ, ਵਾਓ, ਕਨਕੋਰਡੀਆ ਯੂਨੀਵਰਸਿਟੀ। ਮੇਰੀ ਗੱਲ ਸੁਣੋ ਪੌਲ ਜੀ, ਜਿਹੜੇ ਸਿੱਖ ਚਿਲਡਰਨ ਹੈ, ਦੇ ਨੋਟ ਪ੍ਰੋਡਿਊਸ ਐਨੀਥਿੰਗ, ਦੇ ਸਰਵਿਸ ਮਤਲਬ ਐਮਪਲੋਇਰ ਦੀ ਗੱਲ ਹੋ ਰਹੀ ਹੈ। ਸਰਵਿਸਿੰਗ, I said to you, look who produce things, who manufacture. ਮੈਂ ਉਹ ਨਹੀਂ ਗੱਲ ਕਰ ਰਿਹਾ, ਮੈਂ ਗੱਲ ਕਰ ਰਿਹਾ ਟੌਪ ਐਮਪਲੋਇਰਸ ਦੀ। ਟੌਪ ਐਮਪਲੋਇਰ, ਠੀਕ ਹੈ, ਹਾਂਜੀ, ਮੈਂ ਟੌਪ ਐਮਪਲੋਇਰ ਦੀ ਗੱਲ ਕਰ ਰਿਹਾ। ਟੌਪ ਐਮਪਲੋਇਰ ਦੇ ਵਿੱਚ ਹਰਸ਼ੀ ਕੰਪਨੀ, ਚਿਲਡਰਨਸ ਹਸਪੀਟਲ ਆਫ ਈਸਟਰਨ ਓਨਟਾਰੀਓ CHEO, ਬਰੌਕ ਯੂਨੀਵਰਸਿਟੀ, ਇਲੈਕਸ਼ਨਸ ਕੈਨੇਡਾ, ਸੋ ਜੌਬ ਲੱਭੋ ਇੱਥੇ ਜਾ ਕੇ। ਕਨਕੋਰਡੀਆ ਯੂਨੀਵਰਸਿਟੀ, ਗਵਰਨਮੈਂਟ ਆਫ ਪ੍ਰਿੰਸ ਐਡਵਰਡ ਆਈਲੈਂਡ, ਹਾਈਡਰੋ ਕਿਬੈਕ, वर्कप्लेस सेफ्टी एंड इंश्योरेंस बोर्ड WSIB, पार्क्स कैनेडा, क्या बात है, फिशरीज एंड ओशंस कैनेडा, कैनेडियन मेंटल हेल्थ एसोसिएशन, कार्लटन यूनिवर्सिटी, द कैग स्टेक हाउस एंड बार, वेस्टर्न फाइनेंशियल ग्रुप WFG है जी, ये हुई है जी, बैंक ऑफ कैनेडा, गूगल,
ਗੂਗਲ ਲੰਬਾ ਕਹਿ ਕੇ ਬੋਲਣਾ ਇਹਨੂੰ, ਗੂਗਲ। right. ਵਿਲੇ ਵਿਲੇ ਦਾ ਕਬੈਕ, ਵਿਲੇਜ ਆਫ ਕਬੈਕ, ਪਤਾ ਨਹੀਂ ਕੀ ਹੈਗਾ ਇਹ। ਵੇਸਟ Okay. ਮੈਨੇਜਮੈਂਟਿੰਗ, ਜਿਹਨੂੰ ਦੇਖ ਤੁਸੀਂ ਨੱਕ ਬੰਦ ਕਰ ਲੈਂਦੇ ਹੋ, ਉਹ ਬੈਸਟ ਐਮਪਲੋਇਰ ਆ, ਹੈ ਨਾ ਜੀ। ਮਾਊਂਟ ਰਾਇਲ ਯੂਨੀਵਰਸਿਟੀ, ਪ੍ਰੈਟ ਐਂਡ ਵਿਟਨੀ, ਆਈ ਡੋਂਟ ਨੋ ਇਹ ਕਰਦੇ ਕੀ ਹੈਗੇ ਆ। ਓਕਨੇਗਨ ਕਾਲਜ, ਓਨਟਾਰੀਓ ਪਾਵਰ ਜਨਰੇਸ਼ਨ, ਯੂਨੀਵਰਸਿਟੀ ਡ ਸ਼ੇਰਬਰੂਕ, ਇਹ ਵੀ ਮੌਂਟਰੀਅਲ ਚਲੀ ਗਈ। ਲਵਾਲ ਯੂਨੀਵਰਸਿਟੀ, BC ਹਾਈਡਰੋ, ਭਾਈ ਟੋਰਾਂਟੋ ਹਾਈਡਰੋ ਕਿੱਧਰ ਚਲੀ ਗਈ? ਉਹ ਜ਼ਿਆਦਾ ਉੱਤੇ ਹੋਣੀ ਜਿਹੜੀ ਦਿਸਦੀ ਨਹੀਂ ਗੀ। ਸੋ ਇਹ ਜਿਹੜੀ ਲਿਸਟ ਆ ਫੋਰਬਸ ਨੇ ਕ੍ਰੀਏਟ ਕੀਤੀ ਹੈ ਇੱਕ ਰਿਸਰਚ ਫਰਮ ਨੂੰ ਲੈ ਕੇ, ਜਿਹਦਾ ਨਾਮ ਹੈ ਸਟੈਟਿਸਟਾ, ਜਿਨ੍ਹਾਂ ਨੇ ਕਿ 40,000 ਲੋਕਾਂ ਦਾ ਸਰਵੇ ਕੀਤਾ ਜਿਹੜੇ ਕੈਨੇਡੀਅਨ ਕੰਪਨੀਜ਼ ਦੇ ਵਿੱਚ ਕੰਮ ਕਰਦੇ ਆ, ਤੇ ਉਹਨਾਂ ਕੰਪਨੀਆਂ ਦੀ ਗੱਲ ਹੋ ਰਹੀ ਹੈ ਜਿਨ੍ਹਾਂ ਦੇ ਵਿੱਚ ਘੱਟੋ ਘੱਟ 500 ਦਾ ਸਟਾਫ ਆ। ਠੀਕ ਹੈ, 500 ਦਾ ਸਟਾਫ ਆ, ਐਮਪਲੋਈਜ਼ ਹੈਗੇ ਆ, ਉਹਨਾਂ ਕੰਪਨੀ ਸਰਵੇ ਕੀਤਾ, ਤੇ ਇਹ ਸਾਰੇ ਰਿਸਪੌਂਸ ਜਿਹੜੇ ਆਏ ਉਹਨਾਂ ਨੂੰ ਕੋਈ ਸਕੋਰ ਦਿੱਤਾ, ਤੇ ਫਿਰ ਉਹਦੇ ਹਿਸਾਬ ਨਾਲ ਇਹਨਾਂ ਨੇ ਆਹ ਲਿਸਟ ਜਿਹੜੀ ਆ ਕੱਢੀ ਆ। ਲਿਸਟ ਲੈਣ ਲਈ ਤੁਸੀਂ ਫੋਰਬਸ ਮੈਗਜ਼ੀਨ, ਫੋਰਬਸ ਦਿਸ ਵੈਬਸਾਈਟ 'ਤੇ ਜਾ ਕੇ ਚੈੱਕ ਕਰ ਸਕਦੇ ਹੋ, ਜਾਂ CTV ਨਿਊਜ਼ ਦੇ ਉੱਤੇ ਵੀ ਲਿਸਟ ਪਬਲਿਸ਼ ਹੈਗੀ ਆ। ਸੋ ਅਸੀਂ ਥੋੜ੍ਹਾ ਜਿਹਾ ਅੱਗੇ ਚਲੇ ਗਏ ਹਾਂ, ਕੋਈ ਗੱਲ ਨਹੀਂ, ਅਸੀਂ ਕਿਹੜਾ CRTC ਤੋਂ ਪਰਮਿਸ਼ਨ ਲੈਣੀ ਆ, ਜਿੰਨਾ ਮਰਜ਼ੀ ਖਿੱਚੀਏ ਪ੍ਰੋਗਰਾਮ ਨੂੰ। ਸੋ ਚੌਹਾਨ ਸਾਹਿਬ ਨੂੰ ਕਾਲ ਕਰ ਲਿਓ 416 624 3210 ਦੇ ਉੱਤੇ। ਸਰਬਜੀਤ ਦੇ ਲੁੱਦੜ ਜਿਹੜੇ ਆ ਬਿਯੋਂਡ ਕੇਅਰ ਇੰਸ਼ੋਰੈਂਸ ਸੋਲਿਊਸ਼ਨ, ਉਹਨਾਂ ਦੀ ਕੰਪਨੀ ਇੰਸ਼ੋਰੈਂਸ ਕਰਦੇ ਆ, ਇੰਸ਼ੋਰੈਂਸ ਐਕਸੀਡੈਂਟਲ, ਡੈਥ ਐਂਡ ਸਿਕਨੈਸ ਐਂਡ ਕ੍ਰਿਟੀਕਲ ਵਗੈਰਾ। 4168793039। ਅੰਮ੍ਰਿਤਪਾਲ ਸੁਰਾ ਉਹਨਾਂ ਨੇ ਅੱਜ ਜੁੜਨਾ ਸਾਡੇ ਨਾਲ। ਚੌਹਾਨ ਸਾਹਿਬ, ਉਹਨਾਂ ਦੇ ਕਿਸੇ ਰਿਲੇਟਿਵ ਨੂੰ ਇਨਫੈਕਸ਼ਨ ਹੋ ਗਿਆ, ਉਹ ਗਏ ਸੀ ਮੈਕਸੀਕੋ, ਤੇ ਉੱਥੋਂ ਕੋਈ ਉਹਨਾਂ ਦਾ ਕੱਟ-ਕੁੱਟ ਲੱਗ ਗਿਆ, ਵਿੱਚ ਕਾਈਂਡ ਆਫ ਡਿਟੀਰੀਓਰੇਟਿਡ। ਉਹਨਾਂ ਨੂੰ ਕਾਲ ਕਰ ਲਿਓ ਰੀਅਲ ਸਟੇਟ ਵਾਸਤੇ, ਤੁਸੀਂ ਐਬਟਸਫੋਰਡ BC, ਜੋ ਵੀ ਸਰੀ ਸੁਰੀ ਹੈਗੇ ਆ ਉੱਥੇ ਜਾਣਾ ਹੋਏ। 7789991531 ਰੂਪਾਲੀ ਗੁਲਾਟੀ, ਜਿਹੜੇ ਕਿ ਸਿਨਰਜੀ ਇਮੀਗ੍ਰੇਸ਼ਨ ਕੰਪਨੀ ਦੇ ਮਾਲਕ ਨੇ ਜੀ, ਉਹਨਾਂ ਨੂੰ ਕਾਲ ਕਰ ਲਿਓ 4162680596 ਦੇ ਉੱਤੇ। ਮੈਨੂੰ ਕਾਲ ਕਰ ਲਿਓ GTH ਮਕਾਨ ਖਰੀਦਣ ਵੇਚਣ ਵਾਸਤੇ 6473332273। ਚੌਹਾਨ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਕੁਝ ਕਹਿਣਾ ਚਾਹੋਗੇ ਜਾਣ ਤੋਂ ਪਹਿਲਾਂ, ਤੇ ਦ ਸਟੇਜ ਆਲ ਯੂਅਰਸ। ਥੈਂਕ ਯੂ ਪੌਲ ਜੀ। ਮੈਂ ਤਾਂ ਇਹ ਕਹੂੰਗਾ, ਤੁਹਾਨੂੰ ਕੋਈ ਵੀ ਕਿਸੇ ਦੀ ਜ਼ਰੂਰਤ ਹੈਗੀ ਆ ਤਾਂ ਪੌਲ ਜੀ ਨੂੰ ਫੋਨ ਕਰੋ। ਤੁਹਾਡਾ ਨੰਬਰ ਪੌਲ ਜੀ ਦੱਸਦੇ ਆ ਬਾਰ-ਬਾਰ, ਤੇ ਇਹਨਾਂ ਕੋਲ ਬੜੇ ਰਿਸੋਰਸਿਸ ਹੈਗੇ ਆ ਕਿਸੇ ਹੋਰ ਨੂੰ ਵੀ ਕੰਟੈਕਟ ਕਰਨ ਦੇ, ਕਰਾਉਣ ਦੇ। ਔਰ ਸਭ ਤੋਂ ਬੜੀ ਗੱਲ ਹੈ, ਜਿਹੜਾ ਅੱਜ ਕੱਲ੍ਹ ਦੀ ਦੁਨੀਆ 'ਚ ਬੰਦਾ ਕਾਮਯਾਬ, ਜਿਹੜਾ ਰਿਸੋਰਸਫੁਲ ਹੈ। ਬਿਲਕੁਲ You have everything you know, but you know ਕਿ ਵੇ ਟੂ ਫਾਈਂਡ ਇਟ। ਹੁਣ ਜਿਹੜਾ ਬੰਦਾ ਗੂਗਲ ਨੂੰ ਚੰਗੀ ਤਰ੍ਹਾਂ ਜਾਣਦਾ ਹੈ, ਮੈਂ ਹਾਊ ਟੂ ਫਾਈਂਡ ਇਨਫੋਰਮੇਸ਼ਨ ਗੂਗਲ, ਹੀ ਇਜ਼ ਸਕਸੈਸਫੁਲ। ਮੈਂ ਤੁਹਾਨੂੰ ਸਹੀ ਦੱਸਦਾ, ਤੇ ਜਿਹੜਾ ਚੈਟ GPT ਨੂੰ ਚਲਾ ਸਕਦਾ ਉਹ ਵੀ ਸਕਸੈਸਫੁਲ ਹੈ। ਹੁਣ ਕੱਲ ਦੀ ਗੱਲ ਹੋਈ ਸੀ, ਮੈਂ ਤੁਹਾਡੀ ਹੁਣ ਚੈਟ GPT ਤੁਸੀਂ ਗੱਲ ਕੀਤੀ ਆ। ਕੱਲ ਇੱਕ ਲਫ਼ਜ਼ ਆਇਆ ਸੀ, ਕਿਸੇ ਦੇ ਮੀਟਿੰਗ ਸੀ ਹੋ ਰਹੀ ਮੇਰੀ, ਉਹਨੇ ਗੱਲ ਕੀਤੀ ਆਰਟੀਫਿਸ਼ੀਅਲ ਇੰਟੈਲੀਜੈਂਸ। ਜੀ, this is becoming a big thing ਜੀ, of this century and the future. ਮੈਂ ਉਹਨੂੰ ਪੁੱਛੀ ਕਿ ਉਹ ਗੱਲ, why are you calling it artificial? Because it's artificial, it doesn't mean it's a reality. It's not a reality. It could be totally wrong, but it is giving you the answer. ਚੌਹਾਨ ਸਾਹਿਬ, ਬੜੀ ਜਲਦੀ ਹਕੀਕਤ ਦੇ ਵਿੱਚ ਤੇ ਜਿਹੜਾ ਝੂਠ ਆ ਉਹਦੇ 'ਚ ਜਿਹੜੀ ਉਹਦੀ ਡਿਸਟਿੰਕਸ਼ਨ ਹੈ ਨਾ, ਇਟਸ ਗੋਇੰਗ ਟੂ ਗੈਟ ਬਲਰਡ। ਉਹ ਇੰਨੀ ਕੁ ਬਲਰ ਹੋ ਜਾਣੀ ਹੈ ਕਿ ਬੰਦੇ ਤੇ ਯਕੀਨ ਕਰਨਾ ਮੁਸ਼ਕਿਲ ਹੋ ਜਾਣਾ। ਅਸੀਂ ਅੱਗੇ ਜਾ ਰਹੇ ਹਾਂ ਪ੍ਰੋਗਰਾਮ 'ਚ, ਪਰ ਮੈਂ ਤੁਹਾਨੂੰ ਇਹਦੇ ਬਾਰੇ ਇੱਕ ਛੋਟੀ ਜਿਹੀ ਗੱਲ ਕਰਨੀ ਚਾਹੂੰਗਾ ਕਿ ਅੱਜ ਕਿਸੇ ਨੇ ਸਾਡੇ ਰੀਅਲ ਏਸਟੇਟ ਗਰੁੱਪ ਦੇ ਵਿੱਚ ਇੱਕ ਪੋਸਟ ਪਾਈ, ਸਕਰੀਨਸ਼ਾਟ ਪਾਏ, ਜਿੱਥੇ ਕਿਸੇ ਨੇ ਬੜੀ ਦਿਲੋਂ ਨਾ ਬੜੀ ਲੰਬੀ ਈਮੇਲ ਕੀਤੀ ਆ ਰੈਂਟਲ ਲੀਜ਼ ਦੇ ਅਗੇਂਸਟ। ਉੱਥੇ ਕਿਹਾ ਜੀ
ਮੇਰਾ ਬ੍ਰਦਰ ਤੇ ਮੇਰਾ ਪਾਰਟਨਰ ਹੋ ਵਿਦਆਊਟ ਜੌਬ ਹੈਗੇ ਆ, ਮੈਂ EI ਤੇ ਹੈਗੀ ਆ, ਮੇਰਾ 2 ਬੱਚੇ ਆ, 1 ਕੈਟ ਆ, ਅਸੀਂ ਤੁਹਾਡੇ ਘਰ ਆਉਣਾ ਚਾਹੁੰਦੇ ਹਾਂ, ਅਸੀਂ ਵਾਂਟ ਟੂ ਸਟੇ ਕਲੋਜ਼ਰ ਟੂ ਦਾ ਵੇਅਰ ਦੇਰ ਆਰ ਮੋਰ ਜੌਬਸ ਐਂਡ ਦਿਸ ਐਂਡ ਦੈਟ। ਬੜੀ ਇਮੋਸ਼ਨਲ ਈਮੇਲ ਲਿਖੀ ਤੇ ਉਹਨੇ ਪੋਸਟ ਪਾਈ ਕਿ ਆਈ ਡੋਂਟ ਥਿੰਕ ਮਾਈ ਕਲਾਇੰਟਸ ਵਿਲ ਲਾਈਕ ਦਿਸ ਟੂ ਰੈਂਟ ਟੂ ਦੀਜ਼ ਪੀਪਲ ਜਿਹਦੇ ਕੋਲ ਜੌਬ ਨਹੀਂ, ਇੱਕ EI ਤੇ ਹੈਗੀ ਆ, ਤੇ ਪਰ ਡੋਂਟ ਯੂ ਥਿੰਕ ਵੀ ਸ਼ੁੱਡ ਗਿਵ ਸਮ ਕ੍ਰੈਡਿਟ ਟੂ ਦਿਸ ਲੇਡੀ ਫॉर ਰਾਈਟਿੰਗ ਸੱਚ ਏ ਨਾਈਸ ਈਮੇਲ। ਤੇ ਮੈਂ ਕੀ ਕੀਤਾ, ਮੈਂ ਉਹਦਾ ਜਿਹੜਾ ਕਰੈਕਟ ਫੀਚਰ ਸੀਗਾ ਉਹਨੂੰ ਸਾਰੇ ਨੂੰ ਉਸ 'ਚ ਪਾਇਆ ਚੈਟ GPT 'ਚ ਕਿ ਆਈ ਐਮ ਔਨ EI, I have 2 kids, 1 cat, my partner and my brother are unemployed, we want to rent this property from this date onwards, write a very emotional email to the owner, ठीक है, and implore her to rent the house to us. Talk about being closer to job scenarios, job locations, and we don't have a vehicle, so talk about being closer to transportation. ਸੋ ਮੈਂ 4 ਲਾਈਨਾਂ ਲਿਖੀਆਂ ਤੇ ਉਹਨੇ ਮੈਨੂੰ ਐਡੀ ਲੰਬੀ ਈਮੇਲ ਹਾਰਡਲੀ 30 ਸਕਿੰਟ 'ਚ ਕਰ ਦਿੱਤੀ ਟਾਈਪ, ਤੇ ਮੈਂ ਉਹਦੇ ਸਕਰੀਨਸ਼ਾਟ ਉਹਨੂੰ ਲਾ ਕੇ ਭੇਜੇ। ਮੈਂ ਕਿਹਾ ਆਈ ਡੋਂਟ ਥਿੰਕ ਯੂ ਨੀਡ ਟੂ ਗਿਵ ਹਰ ਐਨੀ ਕ੍ਰੈਡਿਟ, ਦਿਸ ਇਜ਼ ਆਲ ਚੈਟ GPT ਕ੍ਰੀਏਸ਼ਨ। You can tell this is machine language or this is a human language. There's a lot of difference. No, because humans are never 100% perfect. So when you see perfection, you need to doubt it. ਠੀਕ ਹੈ ਜੀ। ਸੋ ਐਨੀਵੇਜ਼ ਚੌਹਾਨ ਸਾਹਿਬ, ਮੇਰਾ ਖਿਆਲ ਚੈਟ GPT ਦੇ ਨੈਕਸਟ ਟਾਈਮ ਮੇਰੇ ਨਾਲ ਤੁਸੀਂ ਗੱਲ ਕਰ ਸਕਦੇ ਹੋ। ਦਿਸ ਪਲੇਟਫਾਰਮ ਇਜ਼ ਓਪਨ, ਕਮ ਐਨੀ ਟਾਈਮ, ਐਂਡ ਵੀ ਵਿਲ ਲਾਈਕ ਟੂ ਟਾਕ ਅਬਾਊਟ ਚੈਟ GPT ਔਰ AI ਮੇਬੀ ਇਨ ਸਮ ਨੈਕਸਟ ਬ੍ਰੌਡਕਾਸਟ। ਭੁੱਲਿਓ ਨਾ, ਅਸੀਂ ਸੰਡੇ ਨੂੰ ਗੱਲ ਕਰਨ ਲੱਗੇ ਹਾਂ ਡਿਵੋਰਸਿਸ ਉੱਤੇ ਇਕਨੋਮਿਕ ਇਫੈਕਟ ਕੀ ਹੈਗੇ ਆ, ਚੰਗੇ ਆ, ਮਾੜੇ ਆ, ਇਹਦੇ ਕਾਜ਼ਜ਼ ਕੀ ਹੋ ਸਕਦੇ ਆ। ਸੋ ਦੈਟ ਵਿਲ ਬੀ ਅ ਸਪੈਸ਼ਲ ਫੀਚਰ। ਚੌਹਾਨ ਸਾਹਿਬ ਉੱਥੇ ਆਉਣਗੇ, ਸੋ ਡੂ ਕਮ ਓਵਰ ਐਂਡ ਹੈਵ ਅ ਲਿਸਨ। ਆਗਿਆ ਲੈਣੀ ਚਾਹਾਂਗੇ। ਆਗਿਆ ਲੈਣ ਤੋਂ ਪਹਿਲਾਂ ਅਸੀਂ ਆਪਣੇ ਉਹਨਾਂ ਸਾਰੇ ਦਰਸ਼ਕਾਂ ਦੇ ਪਰਿਵਾਰਾਂ ਦੇ ਨਾਲ ਆਪਣੀ ਸਹਾਨੁਭੂਤੀ ਦੇਣੀ ਚਾਹਾਂਗੇ, ਕੰਡੋਲੈਂਸਿਸ ਦੇਣੇ ਚਾਹਾਂਗੇ, ਜਿਨ੍ਹਾਂ ਨੇ ਆਪਣੇ ਪਰਿਵਾਰ ਦਾ ਕੋਈ ਜੀ ਜਿਹੜਾ ਉਸ ਅਕਾਲ ਪੁਰਖ ਦੇ ਹੁਕਮ ਅਨੁਸਾਰ ਗਵਾ ਲਿਆ ਜੀ। ਜਿੰਨੀ ਉਹਨਾਂ ਨੂੰ ਸਵਾਸਾਂ ਦੀ ਪੂੰਜੀ ਜਾਂ ਵਕਤ ਦਿੱਤਾ ਗਿਆ ਸੀ ਉਹ ਪੂਰਾ ਕਰਕੇ ਆਪਣੇ ਜੋ ਉਹਨਾਂ ਨੇ ਕੰਮ ਕਰਨੇ ਸੀ ਕਰਕੇ ਉਸ ਅਕਾਲ ਪੁਰਖ ਦੇ ਚਰਨੀ ਜਾ ਲੱਗੇ ਆ। ਸਾਨੂੰ ਇਸ ਚੀਜ਼ ਦਾ ਬੜਾ ਅਫਸੋਸ ਆ। ਅਸੀਂ ਰੱਬ ਅੱਗੇ ਅਰਦਾਸ ਕਰਾਂਗੇ ਕਿ ਰੱਬ ਉਹਨਾਂ ਨੂੰ ਆਪਣੇ ਚਰਨੀ ਰੱਖੇ ਤੇ ਤੁਹਾਨੂੰ ਤਾਕਤ ਬਖਸ਼ੇ ਕਿ ਤੁਸੀਂ ਇਸ ਸਦਮੇ ਚੋਂ ਬਾਹਰ ਨਿਕਲ ਸਕੋ। ਸਤਿ ਸ਼੍ਰੀ ਅਕਾਲ। ਸ਼ੁਕਰੀਆ। God bless everybody. Stay safe.